तेरा तहस तहस करना चाहते हैं अति जड़े कले नारे पहला लाए थी नक से मक्खी बह नहीं देनी सिर से पगड़ी रह नहीं देनी अति जड़े पहला नारे लाए थी कच कड़क कृपान इनको भेजो पाकिस्तान अति जड़े पहला नारे लाए थी उड़ी ऐडा नहीं पड़ेंगे जुड़ी जुड़ा कार करेंगे जड़िया पहला गला सानू सजा अज असी स्पष्ट करनिया ने मसला संत जरैल सिंह का नहीं है कला मसला ते कौम दी अणख ते गैरत नू मिट्टी विच मिलाउण दा असी ओह तेरी जिंदगी जिउंदी नहीं रहण करी इस गल नू लै के उन्हां ने 39 होर गुरु घरां दे उत्ते भी हमले कीते सन याद रखिओ वक्त नहीं करवट खाती असी ते कही जाने ना भी ज्ञानी जल से होर ने ते उस वेले सहन कर दिते या उन्होंने पूछिया नहीं गया बिल्कुल गलत गल ने इतिहास को पढ़ के देखो तुहाडे सामने स्पष्ट हो जाएगी इंदिरा गांधी ने यह तैयारी जनवरी जो पहला भी की हुई है याद रखो जी वक्त की हाकम इंदिरा गांधी ने यह तैयारी जनवरी तो पहला भी की हुई है हमला जून च होंगे एक हद वादे लागे माफ करना तेरा जून के लागे माफ करना तेरा जून के लागे एक इलाके का नाम है अज भी चक्राता और चक्राते ने विच जदों भी कदे मिलिट्री आए अपनी ट्रेनिंग करते हैं तो उत्थे जाके ट्रेनिंग करते हैं तो जनरल बैजिया बुलाया गया के सुंदर जी बुलाया गया इन्होंने प्रमुख बंदियों बुला के रणजीत दयाल बुलाया गया रणजीत सिंह दयाल बुलाया गया इन्होंने बंदियों को कोर्ट बुला के उस वे तैयारी की गई भाई आप हूँ इस कौम का टक्कर किमें दे सकते जनरल बैजिया ने ऐलान किया भी ठीक है मैं थोड़ा जहा समा दो 15 दिन का समा लिया तो 15 दिन के समय में एक दरबार साहब का मॉडल तैयार किया गया दरबार साहब का मॉडल तैयार करके चंगे छांट में सारिया कंपनिया के सारे रेजिमेंटा चंगे छांट में कमांडो ले गए कमांडो लेके उत्थे लाके चक्राता के कई महीने ट्रेनिंग दी गई जदों उन्होंने पूर्ण तौर पर ट्रेनिंग कामयाब हो गए इंदिरा गांधी ने फिर दोबारे पूछा कि तुम्हें कार्रवाई की कुछ चाहिए जिनी तुम फौज चाहिए है जिन्ना तुम असला चाहिए जो कुछ भी तुम चाहते हो वह कुछ देने की तैयार है शर्त मेरी इको ही है भी सिख कौम योजा मिट्टी में मिला दियो मुड़ के कदम अख न चुक सके सारी तैयारी कर ली सारी तैयारी करके जनरल बैदिया ने यह जवाब दिता अपने नाल के बंदे कुलदीप सिंह बराड़ जिहड़ा मोगे का रहने वाला है ते उन्हें बुला के यह गल चली कि बिल्कुल ठीक है असी टोटली कार्रवाई करने वास्ते सानू सिर्फ 3 घंटे चाहिए ने 3 घंटिया तो बाद सानू 3 घंटे होर चाहिए ने भी दरबार साहब की मुड़ सफाई करके जो कुछ अच्छे खून खराबा होगा उस तो बाद सानू 3 घंटे होर वक्त चाहिए असी उन्होंने समय के सारी सफाई करके सही 6 घंटे तो बाद मुड़ दरबार साहब की उमें की उमें जी मर्यादा को लागू करवा देंगे पर सानू 6 घंटे वक्त चाहिए 6 घंटिया तो बाद सब कुछ थोड़े हवा दे होगा उन्होंने ये आप लाके भी एडा वाला जन्म बहते हैं इन्हों लोग ने लड़ाइया लड़िया हुई ने रणजीत दयाल ने भी लड़ाई लड़ी हुई 1971 की याद रख ली और ये ख्याल करियो इन्हों लोग ने 1965 की लड़ाइया भी लड़िया हुई ने इन्हों लोगों तजर्बा है तो एडे एडे तजर्बे वाले उन्होंने सारे ने अंदाजा ला के भाई साढ़े को वक्त के हथियार ने साढ़े को फौजा ने साढ़े को सारा कुछ है कि उस वक्त लगेगा कि असं इस सफाई कर लगे उन्होंने अंदाजा ला के सिर्फ 3 घंटे का वक्त चुने सारी तैयारी हो गई मई के महीने गुरु के सिखा ने एक ऐलान किया दरबार साहब तो ऐलान किया कि दरबार साहब तो जी 3 जून है और गुरु अर्जन पातशाह जी महाराज का गुरपुरब मनाया जाना है 3 जून
ਅਸੀਂ ਨਾ ਮਿਲਵਾਤਰ ਸਰਕਾਰ ਨਾਲ ਇੱਕ ਐਲਾਨ ਕਰਾਂਗੇ। ਇਹ ਗੱਲ ਕਿਸ ਤਰ੍ਹਾਂ ਕਿਉਂ ਜੇ ਨਾ ਮਿਲਵਾਤਰ ਕੋਈ ਇਹੋ ਜਿਹਾ ਕਹਿ ਰਿਹਾ ਤਾਂ ਕਿਸੇ ਵੇਲੇ ਮਹਾਤਮਾ ਗਾਂਧੀ ਨੇ ਅੰਗਰੇਜ਼ਾਂ ਦੇ ਵਿਰੁੱਧ ਖਰਾਬਾ ਚਲਾਇਆ ਸੀ, ਉਦੋਂ ਤਾਂ ਅੰਗਰੇਜ਼ਾਂ ਨੇ ਇਹਨਾਂ ਦੀਆਂ ਹਿੱਤਾਂ 'ਚ ਗੋਲੀਆਂ ਮਾਰੀਆਂ। ਜੇ ਨਾ ਮਿਲਵਾਤਰ ਇੱਡਾ ਵੱਡਾ ਕਹਿ ਰਿਹਾ ਹੁੰਦਾ ਵੀ ਬਹੁਤ ਵੱਡੀ ਗੱਲ ਕਰਨ ਲੱਗੇ ਨੇ, ਕੋਈ ਵੱਖਰਾ ਦੇਸ਼ ਬਣਾਉਣ ਲੱਗੇ ਨੇ, ਕੋਈ ਵੱਖਰਾ ਖਿੱਤਾ ਬਣਾਉਣ ਲੱਗੇ ਨੇ, ਜੇ ਗੱਲ ਹੁੰਦੀ ਤਾਂ ਕਿਸੇ ਵੇਲੇ ਮਹਾਤਮਾ ਗਾਂਧੀ ਨੇ ਖੁਦ ਨੇ ਅੰਗਰੇਜ਼ਾਂ ਦੇ ਨਾਲ ਨਾ ਮਿਲਵਾਤਰ ਸ਼ੁਰੂ ਕੀਤਾ ਸੀ, ਉਦੋਂ ਕਿਉਂ ਨੇ ਇਹਨਾਂ ਕਹਿ ਕੀਤਾ? ਸਿਰਫ ਇੱਕ ਐਲਾਨ ਹੋਣਾ ਸੀ 3 ਤਰੀਕ ਨੂੰ, 3 ਜੂਨ ਨੂੰ ਇੱਕ ਐਲਾਨ ਹੋਣਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਨਾਲ ਨਾ ਮਿਲਵਰਤਨ ਦੀ ਲਹਿਰ ਚਲਾਵਾਂਗੇ। ਨਾ ਮਿਲਵਰਤਨ ਦੀ ਲਹਿਰ ਹੁੰਦੀ ਹੈ ਵੀ ਅਸੀਂ ਤੁਹਾਡੇ ਨਾਲ ਤੁਹਾਡੀਆਂ ਚੀਜ਼ਾਂ ਦੀ ਵਰਤਾਂ ਲਈ ਇੱਕ ਰੋਸ ਪ੍ਰਗਟ ਕਰਨ ਦਾ ਢੰਗ ਹੈ। ਇੱਕ ਗੱਲ ਹੋਰ ਸਪਸ਼ਟ ਕਰਦੇ ਹਾਂ, ਕੱਲ੍ਹ ਦੀ ਗੱਲ ਸਮਝਾਉਣ ਵਿੱਚ ਮੇਰੇ ਕੋਲ ਕੋਈ ਕਮੀ ਰਹਿ ਗਈ ਸੀ। ਕੱਲ੍ਹ ਮੈਂ ਇਹ ਗੱਲ ਕਹੀ ਸੀ ਵੀ ਨਿਰੇ ਨਾਰੇ ਲਾਉਣ ਨਾਲ, ਪਰ ਉਹਦਾ ਅਰਥ ਕਿੰਨਾ ਸ਼ਾਇਦ ਹੋਰ ਢੰਗ ਨਾਲ ਮੈਂ ਸਮਝਾ ਨਹੀਂ ਪਾਇਆ। ਮੇਰਾ ਮਤਲਬ ਇਹ ਨਹੀਂ ਕਿ ਤੁਸੀਂ ਨਾਰੇ ਲਾਉਣੇ ਬੰਦ ਕਰਦੇ ਹੋ, ਜਗਾਉਣਾ ਚਾਹੀਦਾ। ਮੇਰਾ ਮਤਲਬ ਇਹ ਸੀ ਵੀ ਨਾਲ ਇਹ ਗੱਲ ਦਾ ਖਿਆਲ ਵੀ ਕਰੀਏ ਵੀ ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਉੱਚੇ ਦਰਜਿਆਂ 'ਤੇ ਪਹੁੰਚਾਉਣਾ, ਅਤੇ ਨਾਲ ਇਹ ਵੀ ਗੱਲ ਚੇਤਾ ਕਰੀਏ ਜੇ ਨਿਰੀਆਂ ਦੁਨਿਆਵੀ ਪੜ੍ਹਾਈਆਂ ਇਹਨਾਂ ਪੜ੍ਹਾਉਂਦੇ ਰਹੇ ਹੋ ਅਤੇ ਨਾਲ ਦੀ ਨਾਲ ਉਹਨਾਂ ਦੇ ਖੇਤਿਆਂ ਵਿੱਚ ਸਿੱਖੀ ਦਾ ਦਰਦ ਵੀ ਪੈਦਾ ਕਰਿਓ। ਸਾਨੂੰ ਜੱਜ ਨਹੀਂ ਕੇਵਲ, ਸਾਨੂੰ ਗੁਰਮ ਸਿੱਖ ਜੱਜ ਚਾਹੀਦਾ। ਸਾਨੂੰ ਕੇਵਲ ਡਾਕਟਰ ਨਹੀਂ, ਸਾਨੂੰ ਗੁਰੂ ਦੇ ਪਿਆਰ ਵਿੱਚ ਭਿੱਜਿਆ ਡਾਕਟਰ ਚਾਹੀਦਾ ਜਿਹੜਾ ਸਮੁੱਚੀ ਮਾਨਵਤਾ ਨੂੰ ਇੱਕ ਆਪਣੇ ਅੱਖ ਨਾਲ ਵੇਖ ਸਕੇ ਅਤੇ ਬਿਨਾਂ ਵਿਤਕਰੇ ਤੋਂ ਦੁਨੀਆ ਦਾ ਇਲਾਜ ਕਰ ਸਕੇ। ਸਾਨੂੰ ਉਸ ਤਰ੍ਹਾਂ ਦੀ ਲੋੜ ਨਹੀਂ, ਨਾ ਸਾਨੂੰ ਗੁਰਮਤ ਸਿਖਾਉਣ ਦੀ ਵੀ ਲੋੜ ਹੈ। ਇੱਕ ਵੱਖਰਾ ਪੱਖ ਜਿਹੜੀ ਮੈਂ ਬੇਨਤੀ ਕਰਨ ਲੱਗਾ ਸਾਂ, ਸਾਹਿਬਾਂ ਨੇ ਕਿਰਪਾ ਕੀਤੀ ਗੁਰੂ ਚਰਨਾਂ ਦਾ ਓਟ ਆਸਰਾ ਲੈ ਕੇ 1 ਜੂਨ ਨੂੰ ਗੁਰੂ ਕੇ ਸਿੱਖਾਂ ਦੇ ਪੂਰੀ ਤਿਆਰੀ ਕੀਤੀ ਹੋਈ ਹੈ। ਇਧਰਲੇ ਪਾਸੇ ਇਹਨਾਂ ਨੇ 29 ਮਈ ਨੂੰ ਸਾਰੇ ਪੰਜਾਬ ਦੀ ਧਰਤੀ ਦੇ ਉੱਤੇ ਉਹ ਫੌਜ ਦਾ ਕਬਜ਼ਾ ਕਰਵਾ ਦਿੱਤਾ, ਪ੍ਰਮੁੱਖ ਥਾਵਾਂ ਦੇ ਉੱਤੇ ਫੌਜ ਦਾ ਕਬਜ਼ਾ ਹੈ ਅਤੇ ਸਾਰੀ ਤਿਆਰੀ ਕਰਕੇ ਉਸ ਤੋਂ ਬਾਅਦ ਵਿੱਚ 30 ਮਈ ਅਤੇ ਉਸ ਤੋਂ ਬਾਅਦ ਵਿੱਚ ਜਿਹੜੀ 5 ਤਰੀਕ ਆਉਣੀ ਸੀ ਉਦੋਂ ਇਹਨਾਂ ਨੇ ਘੇਰਾ ਪਾ ਕੇ ਕੁਲਦੀਪ ਸਿੰਘ ਬਰਾੜ ਸਾਰੇ ਰੋਕ ਗਏ। ਉਸ ਤੋਂ ਉੱਤੇ ਹੈ ਰਣਜੀਤ ਸਿੰਘ ਦਿਆਲ, ਉਸ ਤੋਂ ਉੱਤੇ ਹੈ ਕੇ ਸੁੰਦਰ ਜੀ, ਉਸ ਤੋਂ ਉੱਤੇ ਹੈ ਜਨਰਲ ਮੇਜਰ ਹੈ ਅਤੇ ਜਨਰਲ ਮੇਜਰ ਦੀ ਸਿੱਧੀ ਹੌਟ ਸੈਸ਼ਨ ਉੱਤੇ ਗੱਲ ਹੈ ਇੰਦਰਾ ਗਾਂਧੀ ਦੇ ਨਾਲ ਅਤੇ ਯਾਨੀ ਜੈਲ ਸਿੰਘ ਜੀ ਹੋਰਾਂ ਦੇ ਨਾਲ ਅਤੇ ਇਤਿਹਾਸਿਕ ਸਾਰਾ ਕੁਝ ਇਸ ਸਿਸਟਮ ਬਣਾਇਆ ਹੋਇਆ ਅਤੇ ਉਸ ਵੇਲੇ 5 ਤਰੀਕ ਤੋਂ ਇਹਨਾਂ ਨੇ ਇੱਕ ਜਸਵੀਰ ਰੈਣਾ ਉਹ ਬੰਦੇ ਨੂੰ ਅੰਦਰ ਭੇਜਿਆ ਵੀ ਤੁਸੀਂ ਅੰਦਰ ਜਨਰਲ ਸੁਵੇਗ ਸਿੰਘ ਨਾਲ ਗੱਲ ਕਰਕੇ ਆਓ। ਇੱਕ ਵਾਰ ਮੈਨੂੰ ਮੰਨ ਲੈ, ਕਈ ਵਾਰ ਕੋਸ਼ਿਸ਼ ਤਾਂ ਕਰੀ ਦੀ ਹੈ ਪਰ ਫਿਰ ਵੀ ਹਰ ਵਾਰੀ ਗੱਲ ਅਧੂਰੀ ਰਹਿ ਜਾਂਦੀ ਕਿਉਂਕਿ ਸਮੇਂ ਦੇ ਨਾਕ ਪੈਂਦੀ ਹੈ। ਜਨਰਲ ਸੁਵੇਗ ਸਿੰਘ ਯਾਦ ਰੱਖੋ ਜੀ, ਇਹਨੇ 2 ਲੜਾਈਆਂ ਲੜ ਕੇ ਹਿੰਦੁਸਤਾਨ ਦੀ ਝੋਲੀ ਵਿੱਚ ਜਿੱਤਾਂ ਪਾਈਆਂ ਸਨ। ਏਡਾ ਮਹਾਨ ਸੂਰਮਾ ਔਰ ਚੰਗੀ ਤਰ੍ਹਾਂ ਸਮਰਪਿਤ ਕੌਮ ਦਾ, ਸਮਰਪਿਤ ਆਪਣੇ ਦੇਸ਼ ਨੂੰ, ਜਦੋਂ ਜੀ ਤਰੱਕੀ ਦਾ ਵਕਤ ਆਇਆ ਅਤੇ ਇਹਦੇ ਨਾਲ ਵਿਤਕਰਾ ਕੀ ਕੀਤਾ ਗਿਆ, ਤੁਸੀਂ ਇਤਿਹਾਸ ਪੜ੍ਹ ਕੇ ਦੇਖੋ ਇਹਦੇ ਨਾਲ ਵਿਤਕਰਾ ਕੀ ਕੀਤਾ ਗਿਆ। ਇੱਕ ਛੋਟੀ ਜਿਹੀ ਗੱਡੀ, ਦੇਖੋ ਇੰਨਾ ਵੱਡਾ ਅਫਸਰ ਹੋਵੇ, ਇੱਕ ਛੋਟੀ ਜਿਹੀ ਗੱਡੀ ਮਿਲਟਰੀ ਦੀ ਅਤੇ ਉਹ ਛੋਟੇ ਜਿਹੇ ਡਾਊਨ ਰੇਟ 'ਤੇ ਇਹਨੂੰ ਦੇ ਦਿੱਤੀ ਗਈ ਅਤੇ ਇਹਨੇ ਦੋਸ਼ ਲਾਇਆ ਭਾਈ ਇਹਨੇ ਇੱਕ ਗੱਡੀ ਦੀ ਕੀਮਤ ਘਟਾ ਕੇ ਅਤੇ ਬੇਈਮਾਨਾ ਕਰਕੇ ਉਹ ਗੱਡੀ ਲਈ ਹੈ ਅਤੇ ਇਸ ਅਫਸਰ ਨੇ ਬੇਈਮਾਨਾ ਕੀਤਾ। ਇਹ ਗੱਲ ਸੋਚ ਕੇ ਉਹਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ। ਤੁਸੀਂ ਹਿਸਾਬ ਨਾਲ ਉਹਦੇ ਦਿਲ ਵਿੱਚ ਇੰਨਾ ਤਰਕ ਪੈਦਾ ਹੋਈ ਵੀ ਜਿਹੜੇ ਦੇਸ਼ ਦੀ ਖਾਤਰ ਸਾਡੇ ਬਜ਼ੁਰਗਾਂ ਨੇ ਆਪਣੇ ਆਪੇ ਬਾਰੇ, ਜਿਹੜੇ ਦੇਸ਼ ਦੀ ਖਾਤਰ ਅਸੀਂ ਆਪਣੇ ਆਪੇ ਬਾਰੇ ਅਤੇ ਅੱਜ ਉਹਨਾਂ ਦੇ ਕੋਲ ਸਾਡੀ ਝੋਲੀ ਵਿੱਚ ਕੀ ਪਿਆ ਬੇਵਫਾਈ। ਮੇਰਾ ਮਤਲਬ ਕਿਸੇ ਨੂੰ ਭੜਕਾਉਣਾ ਨਹੀਂ ਕਿ ਯਾਦ ਰੱਖੋ ਜੀ, ਮੈਂ ਹਰ ਵਾਰੀ ਬੇਨਤੀ ਕਰਨਾ, ਮੇਰਾ ਮਤਲਬ ਸਮਝਾਉਣਾ ਹੈ ਵੀ ਅਸੀਂ ਸਮਝੀਏ ਇਸ ਗੱਲ ਨੂੰ। ਇਹ ਸਾਰਾ ਕੁਝ ਵਰਤ ਕੇ ਜਨਰਲ ਸੁਰੇਸ਼ ਸਿੰਘ ਨੇ ਹੋਰ ਅੰਦਰ ਮੋਰਚੇ ਬਣਾ ਕੇ ਸਭ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਕੋਲ ਆਏ ਅਤੇ ਉਹਨਾਂ ਨੇ ਪ੍ਰਭਾਵ ਥੱਲੇ ਉਹਨਾਂ ਨੇ ਸਿੱਖੀ ਨੂੰ ਧਾਰਨ ਕੀਤਾ। ਸਿੱਖੀ ਨੂੰ ਧਾਰਨ ਕਰਕੇ ਆਪਣਾ ਆਪਾ
ਸਰਕਾਰ ਦਾ ਸਿਪਾਹੀ ਬਣਨ ਦੀ ਬਜਾਏ ਗੁਰੂ ਗੋਬਿੰਦ ਸਿੰਘ ਜੀ ਦੀ ਫੌਜ ਦਾ ਅਕਾਲ ਦੀ ਫੌਜ ਦਾ ਸਿਪਾਹੀ ਬਣ ਕੇ ਆਪਣਾ ਆਪਾ ਬਾਲਣ ਦੀ ਤਿਆਰੀ ਕਰਦੀ। ਉਹਨਾਂ ਸਾਰੀ ਤਿਆਰੀ ਕੀਤੀ ਹੋਈ ਸੀ ਤੇ ਜਦੋਂ ਜਸਵੀਰ ਰਹਿਣਾ ਨਾਂ ਦਾ ਬੰਦਾ ਆਪਣਾ ਰੂਪ ਬਦਲਾ ਕੇ ਤੇ ਅੰਦਰ ਗਿਆ ਤੇ ਅੰਦਰ ਜਾ ਕੇ ਉਹਨੇ ਜਨਰਲ ਸਮੇਤ ਸਿੰਘ ਨਾਲ ਗੱਲ ਕੀਤੀ ਵੀ ਸੁਣਨਾ ਮੈਂ ਜੀ ਮਿਲਟਰੀ ਵਿੱਚ ਮੈਂ ਤੇ ਤੁਸੀਂ ਵੀ ਮਿਲਟਰੀ 'ਚ ਅਫਸਰ ਰਹੇ ਹੋ ਆਪਾਂ ਕਿਉਂ ਬਗਾਨੇ ਪੁੱਤ ਬਣਵਾਉਣੇ ਨੇ ਜਿਹੜੇ ਬਾਕੀ ਮਰ ਰਹੇ ਨੇ ਉਹ ਵੀ ਤਾਂ ਸਾਡੇ ਹੀ ਨੇ ਨਾ ਇੱਕ ਕੰਮ ਕਰੀਏ ਤੁਸੀਂ ਸਾਨੂੰ ਥੋੜ੍ਹਾ ਜਿਹਾ ਅਸਲਾ ਦੱਸ ਦਿਓ ਵੀ ਤੁਹਾਡੇ ਕੋਲ ਕੀ ਹੈ ਤੇ ਅਸੀਂ ਸਰਕਾਰ ਨਾਲ ਗੱਲਬਾਤ ਕਰ ਰਹੇ ਨੇ ਤੁਹਾਡੇ ਕਿੰਨੇ ਕੁ ਬੰਦੇ ਨੇ ਕਿੰਨੀ ਕੁ ਤੁਹਾਡੀ ਬਖਸ਼ ਹੈ ਕੀ ਤੁਹਾਡੀ ਵਿਚਾਰ ਸਾਂਝੀ ਕਰਨੀ ਹੈ ਤੇ ਉਹ ਸਾਰਾ ਕੁਛ ਸਾਨੂੰ ਦੱਸ ਦਿਓ ਤੇ ਅਸੀਂ ਤੁਹਾਡੀ ਗੱਲ ਉੱਤੇ ਕਰਾਂਗੇ ਤੇ ਉੱਤੇ ਕਰਕੇ ਫਿਰ ਇਹ ਕੰਮ ਜਿਹੜਾ ਉਹ ਹਕੀਕਤ ਹੀ ਨਿਬੜ ਜਾਏਗਾ ਤੇ ਗੱਲਬਾਤ ਉਹਨਾਂ ਦੀ ਨਿਬੜ ਜਾਏਗਾ। ਪੰਜੇ ਖਾਣੇ ਹਮਲਾ ਕੀਤਾ ਛੇਵੇਂ ਪਾਤਸ਼ਾਹ ਦੇ ਉੱਤੇ ਉਹਨੇ ਵੀ ਵਕਤ ਦਿੱਤਾ ਵੀ ਤਿੰਨ ਵਾਰ ਕਰੂ ਕਰ
गुरु गोबिंद सिंह जी पात्र ने जाग रहे जेडे भी गुरु नाल जाग रहे होते सन शायद तीन वक्त देंदे सन भी संगत तीन बार पहले तू कर लै फिर चौथी बारी मेरी होगी तेरे मन में कितने तांग ना रह जाए कि जे पहला बार मैनू मिल जाता शहर में अपने इस साल आने कामयाब हो जाता पहला गुरु के सिखा ने बचन आके बी पहली तेरी गुरु तुम गोलियां चलाईया पहला कारण यह भी अभी आप हमला नहीं करते दूजी गल उन्होंने पता सी भी कितने इस गल का पता ना लग रहे भी कितों कितों गोली आनी सानू तो उन्होंने नहीं दसे मोर्चे कितने ने कितने साढ़े मोर्चे पकड़े ना जा इसलिए जनरल सुरेख सिंह के कहने के मुताबिक उन्होंने उस वे कोई गोली का जवाब ना दिता दो तरीक आ गई दो जून यह ऐलान भी किया गया इंदिरा गांधी ने रेडियो से स्पीच की भी अभी चाहते हैं गलबात का मसला हल हो जाए पर इन्होंने गलबात वाली गल नहीं की अभी बड़िया गल् की सन सू देश कि करना चाहिए किमें करना चाहिए कि उन्हें स्पीच दी गई जी अज भी रिकॉर्ड है उस तो बाद दो तरीक नी कुछ एक समा यह भी दिता गया कि तुम जे कोई अंदरों बहर आना चाहता है तो असं उन्होंने चंगा विहार करा पर ख्याल करो जे चंद बंदे बहर आए उन्होंने विहार माड़ा होया तो बाहर बाकी लोग ही नहीं आए तीन तरीक का दिन आ गया तीन तरीक भी सारी जारी कार्रवाई चलती रही पर तीन तरीक की रात को यह फैसला हो गया कि सवेरे ये सारी जारी कर दी जाए जब चार तरीक आई चार जून आई एक पल मैं रुकन लगा ख्याल करें जे अरदास हालांकि साढ़े पांच तख्त ने हालांकि सिखी की जी गल शुरुआत होती है वह ननकाना साहब तो है पर याद रखियो जी दरबार साहब की गल है वह सिख हर रोज अरदास मंग करता है श्री अमृतसर जी के दर्शन इशनान वो क्यों मंग करता क्योंकि दरबार साहब के पत्थर नहीं लगे सजना जिन्हें सिखा के सिर लगे हुए ने दरबार साहब के जब तो दरबार साहब की होंद हुई है उदों तो लेके अज तक लोगों ने जिन्हें हमले किए बहुते दरबार साहब के उत्ते हुए श्री हरिमंदर साहब के उत्ते हुए तो हरिमंदर साहब को सिखा ने जिनी बारी की लोड़ पी है अपन कुर्बानियां देकर उसके रुतबे शरीर को ऊंचा रखे है अज भी वक्त अजिहा चार तरीक का वक्त आया गुरु के सिख अमृत वेले आसा की वार का कीर्तन शुरू किया हुआ है ते उस वेले चार बज के चाली मिनट के उत्ते शुरुआत की गई गोलियां की इतनिया कु गोलियां भराइया गई गुरचरण सिंह सरदार अवतार सिंह इतिहादक सूरमे सिंह सन हालांकि इन्हों दरबार साहब कीर्तन करदियां गोलियां मार के शहीद कर दिता गया चारे पास तो कहर वरतन लग पिया चार तरीक सारी दिहाड़ी गोली बे इंतहा चली सारी दिहाड़ी चार चार तरीक न गुरु के सूरमिया ने अपना हिट डा के मैं एक बार फिर बेनती करनी चाहते दुनिया में दस जंगा हो गया दुनिया च दस जंगा ने जड़िया अजीब ने बेजोड़ ने बिल्कुल उन्होंने मुकाबला कोई नहीं दस जंगा ने दुनिया में उन्होंने दस जंगा में सत जंगा कदिया सिखा ने लड़िया हो उन्होंने एक अजीब लड़ाई है जी 1983 की है एक पासे वक्त की सरकार की मिलती हो और शायद आपको पता होगा भाई एक नंबर से जी पावरफुल मिलती है वो अमेरिका की है रशिया की है चीन की है तो उस तो चौथे नंबर से दुनिया में जी पावरफुल मिलती है वो इंडिया की है इंडिया की मिलती हो लखा की गिनती घेरा पाया हो इतिहास पढ़ के देखो गुरु क्या सिखा और चंद को गुरु के सिख हूँ 200 गिनती भी पूरी नहीं है सूरमिया की जिन्हों 200 बंदियों ने करीब 52 घंटे उस सरकार की मिलिट्री को अंदर पैर नहीं रख दिता जिन्हें गुरु के प्यारे ने अपना आपा बाया हो इतनी उन्होंने अंदर शुरू हो गया गुरु का प्यार से उन्होंने बिल्कुल कच्ची कला अपना जीवन गुजारते सन चार तरीक का दिन इवें लंघिया
ਉਹ ਟੈਂਕੀ ਉੱਤੇ ਹਮਲਾ ਕਰਕੇ ਟੈਂਕੀ ਪਾਸ ਦਿੱਤੀ ਗਈ। ਇਹਦੇ ਵਿੱਚੋਂ ਸੁਖਦੇਵ ਸਿੰਘ ਬੱਬਰ ਵਾਲੇ ਦਾ ਉਧਰੇ ਪਾਸੇ ਅਫਸਰ ਸੀ ਤੇ ਇਹ ਸਾਰਾ ਕੁਝ 4 ਤਰੀਕ ਨੂੰ ਵਰਤਿਆ। ਲੈਟ ਕੱਟੀ ਗਈ, ਪਾਣੀ ਦਾ ਬਹਾਅ ਸਾਰੇ ਪਾਸੇ ਹੋ ਗਿਆ ਤੇ ਜਿਹੜਾ ਅਸਲ ਵਿੱਚ ਪੀਣ ਵਾਲਾ ਪਾਣੀ ਸੀ ਉਹ ਨਾ ਮਿਲ ਸਕਿਆ ਤੇ 4 ਤਰੀਕ ਨੂੰ ਬਹੁਤਾ ਤੇ ਇਹੋ ਜਿਹੇ ਲੋਕ ਸਨ ਜਿਨ੍ਹਾਂ ਨੂੰ ਜੇ ਇੱਕ ਕਮਰੇ ਵਿੱਚ 15-16 ਬੰਦਿਆਂ ਨੇ ਬੈਠਣ ਦੀ ਥਾਂ ਹੈ ਤੇ ਉਹਦੇ ਵਿੱਚ 60-60 ਬੰਦੇ ਤਾੜ ਕੇ ਤੇ ਬਾਹਰੋਂ ਜਿਦਰੇ ਲਾ ਕੇ ਤੇ ਉਹਨਾਂ ਨੂੰ ਬਾਹਰ ਪੌੜੀਆਂ ਲਾ ਕੇ ਅੰਦਰ ਬੰਦ ਕਰ ਦਿੱਤਾ ਗਿਆ। ਸ਼ਾਇਦ ਆਪ ਨੂੰ ਇਹ ਤੇ ਪਤਾ ਹੀ ਹੋਵੇਗਾ ਵੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਪੰਜਾਬ ਦੀ ਧਰਤੀ ਦੇ ਵਿੱਚੋਂ ਇੱਕ ਉਹ ਧਰਤੀ ਹੈ ਜਿਹਦੇ ਵਿੱਚ ਗਰਮੀਆਂ ਦੇ ਵਿੱਚ ਹੱਦ ਦਰਜੇ ਦੀ ਗਰਮੀ ਪੈਂਦੀ ਹੈ। ਸਾਰੇ ਪੰਜਾਬ ਤੋਂ ਵੱਧ ਹੌਟ ਜਿਹੜਾ ਉਹ ਗਰਮ ਜਿਹੜਾ ਉਹ ਅੰਮ੍ਰਿਤਸਰ ਸ਼ਹਿਰ ਹੁੰਦਾ ਤੇ ਸਰਦੀਆਂ ਦੇ ਦਿਨਾਂ ਵਿੱਚ ਸਭ ਤੋਂ ਜ਼ਿਆਦਾ ਠੰਡਾ ਉਹ ਅੰਮ੍ਰਿਤਸਰ ਸਾਹਿਬ ਸ਼ਹਿਰ ਹੁੰਦਾ ਹੈ। ਪੰਜਾਬ ਦੀ ਭੂਗੋਲਿਕ ਸਥਿਤੀ ਦੇ ਮੁਤਾਬਕ ਉਹ ਗਰਮ ਵੀ ਸਭ ਤੋਂ ਵਧੀਕ ਹੁੰਦਾ ਤੇ ਠੰਡਾ ਵੀ ਸਭ ਤੋਂ ਵਧੀਕ ਹੁੰਦਾ ਪੰਜਾਬ ਦੀ ਧਰਤੀ ਵਿੱਚੋਂ। ਉਹ ਅੰਦਰ ਵਿਲਕਦੇ ਨੇ। 4 ਤਰੀਕ ਦੀ ਸਵੇਰ ਨੂੰ ਇਹ ਹਮਲਾ ਹੋਇਆ, 5 ਤਰੀਕ ਦਾ ਦਿਨ ਲੰਘਿਆ, 5 ਤਰੀਕ ਦੀ ਰਾਤ ਨੂੰ ਜਦੋਂ ਨੇੜੇ ਨਾ ਹੋਣ ਦਿੱਤਾ ਗਿਆ ਇੱਕ ਗੱਲ ਪ੍ਰਗਟ ਹੋਈ ਭਰਿਓ ਅਸੀਂ ਜਿਹਨੂੰ 3 ਘੰਟੇ ਦਾ ਕਹੀਏ ਸਾਂ, ਅਜਮੇਰ ਸਿੰਘ ਨੇ ਬੜੇ ਪਿਆਰੇ ਬੋਲ ਲਿਖੇ ਨੇ, ਜਿਹਨੂੰ ਅਸੀਂ 3 ਘੰਟੇ ਦਾ ਕਹੀਏ ਸਾਂ ਵੀ 3 ਘੰਟਿਆਂ ਦੀ ਸਫਾਈ ਕਰ ਦਿਆਂਗੇ, ਸਾਨੂੰ ਤੇ ਨੇੜੇ ਤੱਕ ਨਹੀਂ ਲੱਗਣ ਦਿੱਤਾ ਗਿਆ। ਉਹ ਜਨਰਲ ਸੁਵੇਖ ਸਿੰਘ ਨੇ ਪਰ ਧਰਤੀ ਤੋਂ 1.5 ਫੁੱਟ ਉੱਚੇ ਮੋਰਚੇ ਬਣਾਏ ਹੋਏ ਸਨ, ਉਹਨਾਂ ਨੂੰ ਪਤਾ ਵੀ ਨਹੀਂ ਸੀ। ਸੁਵੇਖ ਸਿੰਘ ਨੂੰ ਵੀ ਇਸ ਗੱਲ ਦਾ ਅਹਿਸਾਸ ਨਹੀਂ ਸੀ, ਉਹਨੂੰ ਅਹਿਸਾਸ ਸੀ ਕਿ ਜਿਹੜੇ ਅੰਦਰ ਜਾਣਗੇ ਨਾ ਸੂਰਮੇ ਕਮਾਂਡੋ ਉਹ ਗੋਡਣਿਆਂ ਭਰ ਲੁੱਟ ਕੇ ਜਾਣਗੇ ਤੇ ਫੁੱਟ ਤੇ 1.5 ਫੁੱਟ ਦੇ ਉੱਤੋਂ ਗੋਲੀ ਦੀ ਮਾਰ ਹੋ ਸਕਦੀ ਹੈ। ਇਸ ਲਈ ਉਹਨਾਂ ਨੇ ਇਹ ਸੋਚ ਕੇ ਪਾਇਆ ਇੱਕ ਪਲ ਮੈਂ ਤੁਹਾਡਾ ਬੋਲਿਆ ਹੋਣਾ। ਜਿਹੜਾ ਦਰਬਾਰ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ ਉਹਨਾਂ ਨੂੰ ਪਤਾ ਹੋਵੇਗਾ ਇਸ ਗੱਲ ਦਾ, ਤਾਂ ਹੀ ਤਾਂ ਸਾਨੂੰ ਹੁਣ ਦਰਬਾਰ ਸਾਹਿਬ ਨਾਲ ਜੁੜਨ ਵੀ ਤਾਂ ਦਿੱਤਾ ਜਾਂਦਾ। ਦਰਬਾਰ ਸਾਹਿਬ ਦੇ 3 ਦਰਵਾਜ਼ਿਆਂ ਵਿੱਚੋਂ ਖੁਸ਼ ਆਈ ਹੈ, ਚੌਥਾ ਨਹੀਂ ਵਰਤਿਆ ਉਹਨਾਂ ਨੇ। 3 ਦਰਵਾਜ਼ੇ ਕਿਹੜੇ ਨੇ? ਜਿਹੜਾ ਸ੍ਰੀ ਅਕਾਲ ਤਖ਼ਤ ਸਾਹਿਬ ਵਾਲਾ ਦਰਵਾਜ਼ਾ ਉਹ ਨਹੀਂ ਜੇ ਵਰਤਿਆ ਜਾ ਸਕਦਾ। 3 ਦਰਵਾਜ਼ੇ ਵਰਤੇ ਨੇ, ਇੱਕ ਸਾਹਮਣੇ ਤੋਂ ਜਿਹਨੂੰ ਘੰਟਾ ਘਰ ਵਾਲਾ ਜਿਹਨੂੰ ਜਲਿਆਂ ਵਾਲੇ ਬਾਗ ਵਾਲਾ ਦਰਵਾਜ਼ਾ ਕਹਿੰਦੇ ਹੈ, ਉਸ ਪਾਸੇ ਤੋਂ ਇੱਕ ਇੱਧਰੋਂ ਨਿਕਲ ਕੇ ਅਸਲ ਵਿੱਚ ਉਹਨਾਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਕੋਲ ਜਾਣਾ ਸੀ, ਨਿਕਲ ਕੇ ਇੱਧਰੋਂ ਜਾਣਾ ਸੀ। ਪਰ ਉਹਨਾਂ ਨੂੰ ਕਵਰ ਦੇਣ ਵਾਸਤੇ, ਉਹਨਾਂ ਨੂੰ ਕਵਰ ਕਰਨ ਵਾਸਤੇ ਗੁਰੂ ਰਾਮਦਾਸ ਸਾਹਿਬ ਸੱਜੇ ਪਾਤਸ਼ਾਹ ਜਿੱਥੇ ਲੰਗਰ ਹੈ ਉਹਨਾਂ ਦੇ ਪਾਸੇ ਤੋਂ ਵੀ ਮ੍ਰਿਤਕ ਦੇ ਕੁਝ ਨੀਚੇ ਉੱਧਰ ਵਾਲੇ ਗਏ। ਇੱਕ ਤੀਜਾ ਪੱਖ ਹੈ ਜਿਹੜਾ ਇੱਧਰ ਜਿੱਧਰ ਪਾਸੇ ਬਾਬਾ ਦੀਪ ਸਿੰਘ ਸ਼ਹੀਦੀ ਥਾਂ ਬਣੀ ਹੋਈ ਹੈ, ਯਾਦਗਾਰ ਬਣੀ ਹੋਈ ਹੈ, ਉਧਰਲੇ ਪਾਸੇ ਤੋਂ ਵੀ ਕੁਝ ਇੱਕ ਮਿੰਟ ਅੰਦਰ ਵੜੀ ਗਈ ਤੇ ਇਹਨਾਂ ਦੋਨਾਂ ਦੇ ਧਿਆਨ ਵੰਡਣਾ ਸੀ। ਗੁਰੂ ਰਾਮਦਾਸ ਸਾਹਿਬ ਸੱਜੇ ਪਾਤਸ਼ਾਹ ਦੇ ਲੰਗਰਾਂ ਵੱਲੋਂ ਆਈ ਹੋਈ ਮਿੰਟ ਨੇ ਧਿਆਨ ਵੰਡਣਾ ਸੀ ਤੇ ਬਾਬਾ ਦੀਪ ਸਿੰਘ ਵਾਲੇ ਪਾਸੇ ਨੂੰ ਫੌਜ ਨੇ ਧਿਆਨ ਵੰਡਣਾ ਸੀ ਤੇ ਜਿਹੜੀ ਫੌਜ ਨੇ ਅੰਦਰ ਸ੍ਰੀ ਅਕਾਲ ਤਖ਼ਤ ਸਾਹਿਬ ਤੱਕ ਜਾਣਾ ਸੀ ਉਹ ਜਲਿਆਂ ਵਾਲੇ ਬਾਗ ਵਾਲੇ ਦਰਵਾਜ਼ੇ ਦੇ ਵਿੱਚੋਂ ਦੀ ਲੰਘ ਕੇ ਜਾਣਾ ਸੀ, ਉਸ ਦਰਵਾਜ਼ੇ ਰਾਹੀਂ ਅੰਦਰ ਜਾਣਾ ਸੀ ਉਹਨਾਂ ਤੇ ਗੁਰੂ ਦੇ ਸੂਰਮਿਆਂ ਨੇ ਉਹਨਾਂ ਨੂੰ ਪਿੱਛੋਂ ਲਿਆ ਤੇ ਜਿਹੜੇ ਇੱਧਰੋਂ ਲੰਘਣ ਜਾਣਾ ਚਾਹੁੰਦੇ ਸਨ ਜਦੋਂ ਗੋਲੀਆਂ ਦੀ ਵਰਸ਼ਣ ਹੋਈ ਤੇ ਉਹਨਾਂ ਨੇ ਪੈਂਦੀਆਂ ਸਾਰੀ ਕਿਉਂਕਿ 1.5 ਫੁੱਟ ਦੀ ਉੱਚੀ ਤੇ ਉਹਨਾਂ ਦੇ ਭਾਣੇ ਸ਼ਾਹ ਹਿੱਕਾਂ 'ਚ ਗੋਲੀਆਂ ਵੱਜਣ ਗੀਆਂ, ਉਸੇ ਵੇਲੇ ਉਹ ਧਰਤੀ 'ਚ ਲਟਾ ਦਿੱਤੇ ਗਏ ਤੇ ਪਤਾ ਵੀ ਨਾ ਲੱਗ ਸਕਿਆ ਵੀ ਗੋਲੀਆਂ ਆਉਂਦੀਆਂ ਕਿੱਥੋਂ ਨੇ। ਜਦੋਂ 3 ਘੰਟਿਆਂ ਦੀ ਗੱਲ ਕਹੀ ਸੀ ਉਸ ਵੇਲੇ ਸਰਦਾਰ ਅਜਮੇਰ ਸਿੰਘ ਨੇ ਇੱਕ ਬੜੀ ਪਿਆਰੀ ਬਾਤ ਲਿਖੀ ਹੈ, ਕਹਿਣ ਲੱਗੇ ਜਿਹਨੂੰ ਉਹ ਕਹਿੰਦੇ ਸਨ ਕਿ ਸਾਡੇ ਕੋਲ ਏਡੇ ਗਰਨੇਟ ਨੇ ਜਿਹਨਾਂ ਦੇ ਨਾਲ ਅਸੀਂ ਉਹਨਾਂ ਦਾ ਦਿਲ ਤਹਿਲਾ ਦਿਆਂਗੇ, ਉਹਨਾਂ ਵਿੱਚ ਸਾਡਾ ਮੁਕਾਬਲਾ ਕਰਨ ਦੀ ਹਿੰਮਤ ਹੀ ਨਹੀਂ ਰਹੇਗੀ ਤੇ ਉਹਨਾਂ ਏਡੇ ਏਡੇ ਜਿਹੜੇ ਉਹਨਾਂ ਨੇ ਆਪਣੇ ਵੱਲੋਂ ਗਰਨੇਟ ਸੁੱਟੇ ਜਾਂ ਉਹਨਾਂ ਨੇ ਸਾਰਾ ਐਕਸ਼ਨ ਕੀਤਾ। ਗੁਰੂ ਕੇ ਸਿੱਖਾਂ ਨੇ ਇਵੇਂ ਜਾਣਿਆ ਜਿਵੇਂ ਦੀਵਾਲੀ ਵਾਲੇ ਦਿਨ ਉੱਥੇ ਪਟਾਕੇ ਜਾਂਦੇ ਜੀ, ਇਸ ਤੋਂ ਬਾਅਦ ਕੋਈ ਅਹਿਮੀਅਤ ਨਹੀਂ ਦਿੱਤੀ, ਉਹਨਾਂ ਦੇ ਹੌਸਲੇ ਉਵੇਂ ਦੇ ਉਵੇਂ ਬੁਲੰਦ ਰਹੇ ਤੇ ਬਿਲਕੁਲ ਕੋਈ ਬੋਲੇ ਨਹੀਂ। ਵਕਤ ਆਇਆ ਜਦੋਂ ਮਿਲਟਰੀ ਦਾ ਅਹੁਦਾ ਸੁਠਾਇਆ ਹੋ ਗਿਆ, 5 ਤਰੀਕ ਦਾ ਦਿਨ ਲੰਘਿਆ, 5 ਤਰੀਕ ਰਾਤ ਨੂੰ ਫੈਸਲਾ ਕੀਤਾ ਗਿਆ ਕਿ ਸਾਡੇ ਹੱਥ ਭਰੇ ਦੇ ਕੁਛ ਵੀ ਨਹੀਂ ਆਇਆ ਤੇ ਨੇੜੇ ਨਹੀਂ ਲੱਗਣ ਦਿੰਦੇ, ਤੁਸੀਂ ਸਾਨੂੰ ਆਗਿਆ ਦਿਓ, ਅਸੀਂ ਟੈਂਕਾਂ ਦੇ ਨਾਲ ਅਸੀਂ ਗ੍ਰਨੇਡਾਂ ਦੇ ਨਾਲ ਕੋਈ ਸਹਾਰਾ ਲੈ ਸਕੀਏ। 5 ਤਰੀਕ ਵਾਲੀ ਰਾਤ ਨੂੰ ਇਹ ਆਗਿਆ ਮਿਲੀ ਵੀ ਤੁਸੀਂ ਟੈਂਕ ਲੈ ਜਾ ਸਕਦੇ ਹੋ। ਯਾਦ ਰੱਖੋ ਜੀ ਟੈਂਕ ਦੇ ਉੱਤੇ 2 ਚੀਜ਼ਾਂ ਨੇ, ਹਰਜਿੰਦਰ ਸਿੰਘ ਨੇ ਗੱਲ ਜ਼ਿਕਰ ਕੀਤਾ ਹੋਇਆ, ਟੈਂਕਾਂ ਦੇ ਉੱਤੇ 7 ਲੈਟ ਹੁੰਦੀ ਹੈ,
ਸੱਚ ਲੈ ਕੇ ਇੰਨੀ ਕੁ ਤਿੱਖੀ ਹੁੰਦੀ ਹੈ ਕਿ ਜਿਹੜੇ ਸਾਹਮਣੇ ਵਾਲੇ ਹਮਲਾ ਕਰਨ ਵਾਲੇ ਨੇ ਨਕਲੀ ਕਿਤੇ ਉਹਨਾਂ ਦੀਆਂ ਅੱਖਾਂ 'ਚ ਲਿਆ ਜਾਂਦੀਆਂ ਨੇ, ਉਹਨਾਂ ਨਹੀਂ ਸਾਹਮਣੇ ਦਿਸਦਾ। ਦੂਜੀ ਗੱਲ ਜਿਹੜੇ ਟੈਂਟ ਵਿੱਚ ਨੇ ਉਹਨਾਂ ਨੂੰ ਲੱਭਣਾ ਸੌਖਾ ਹੋ ਜਾਂਦਾ। ਪਰ ਹੈਰਾਨੀ ਦੀ ਗੱਲ, ਕੁਦਰਤ ਨੇ ਏਡਾ ਕੋਈ ਵੱਡਾ ਸਾਥ ਦਿੱਤਾ, ਜਦੋਂ ਉਹ ਟੈਂਕਰ ਆਪਣੇ ਵੱਲੋਂ ਲੈ ਕੇ ਗਏ ਤੇ ਸੱਤ ਲੈਟ ਜਗਾਈ, ਉਹ ਲੈਟ ਡੇਢ ਮਿੰਟ ਤੱਕ ਨਾ ਜਗਿਆ ਕਰੇ, ਉਹ ਲੈਟ ਦਾ ਬਲਬ ਫਿਊਜ਼ ਹੋ ਜਾਇਆ ਕਰੇ, ਤੇ ਉਹਨਾਂ ਦਾ ਕੰਮ ਕਿਤੇ ਨਹੀਂ ਬਣ ਸਕਿਆ। ਕੁਦਰਤ ਨੇ ਸਾਥ ਦਿੱਤਾ। ਦੂਜੀ ਗੱਲ ਇਹ ਵੀ ਚੇਤਾ ਰੱਖੋ, ਜੇ ਉਸ ਵੇਲੇ ਇੱਕ ਹਵਾ ਦਾ ਇਹੋ ਜਿਹਾ ਮਾਹੌਲ ਬਣਿਆ ਜਿਹੜੇ ਗ੍ਰਨੇਡ ਮਿਲਟਰੀ ਵਾਲੇ ਸਿਰ ਦੇ ਸਨ ਤੇ ਉਹ ਸਾਹਮਣੇ ਵੱਜ ਕੇ ਕੰਨ ਦੇ ਨਾਲ ਉਹ ਥੱਲੇ ਆ ਕੇ ਡਿੱਗਦੇ ਸਨ, ਗੁਰੂ ਦੇ ਸੂਰਮੇ ਸਾਰੇ ਉੱਤੇ ਸਨ ਤੇ ਇਹ ਥੱਲੇ ਜਦੋਂ ਡਿੱਗਦੇ ਸਨ ਥੱਲੇ ਫਟਦੇ ਸਨ ਤੇ ਇਹਦੇ ਨਾਲ ਮਿਲਟਰੀ ਦਾ ਨੁਕਸਾਨ ਹੋ ਰਿਹਾ ਸੀ, ਸਿੰਘਾਂ ਦਾ ਨੁਕਸਾਨ ਗੁਰੂ ਬਚਾ ਕੇ ਰੱਖ ਲਿਆ। ਆਖਿਰਕਾਰ ਤੋਂ ਇੱਕ ਟੈਂਕ ਅੱਗੇ ਗਿਆ ਜਿਹਦੇ ਤੇ ਉਹਨਾਂ ਨੂੰ ਬਹੁਤ ਵੱਡਾ ਮਾਣ ਸੀ। ਉਹ ਟੈਂਕ ਜਾਂਦਿਆਂ ਜਾਂਦਿਆਂ ਪਿੱਛੋਂ ਵਾਪਸ ਆ ਗਿਆ। ਜਦੋਂ ਬਾਬਾ ਦੀਪ ਸਿੰਘ ਦੇ ਸਥਾਨ ਦੇ ਕੋਲ ਦੀ ਲੰਘਣ ਲੱਗਿਆ ਨਾ, ਇਹਨੂੰ ਕਿਸੇ ਕਰਾਮਾਤ ਵਾਲੇ ਪਾਸੇ ਲੈਂਦੇ ਲੈ ਕੇ ਜਾਇਓ, ਪਰ ਖਿਆਲ ਕਰਿਓ, ਇਹ ਗੱਲ ਜ਼ਰੂਰ ਸਮਝਿਓ ਵੀ ਸਤਿਗੁਰ ਜਾਗਦਾ ਹੈ ਦਿਓ। ਗੁਰ ਜੈਸਾ ਨਹੀਂ ਕੋ ਦੇਵ ਜਿਸ ਮਸਤਕ ਭਾਗ ਸੋ ਲਾਗਾ ਸੇਵ। ਆਪਣੇ ਮਨ ਵਿੱਚ ਵਿਸ਼ਵਾਸ ਬਣਾ ਗੁਰੂ ਦਾ, ਗੁਰੂ ਤੇਰਾ ਅੱਜ ਵੀ ਜਾਗਦਾ ਜੁਗਤ। ਇਹ ਦਸਾਂ ਪਾਤਸ਼ਾਹ ਦੀ ਪਵਿੱਤਰ ਜੋਤ ਹੈ। ਸਾਨੂੰ ਗੁਰੂ ਤੇ ਭਰੋਸਾ ਨਹੀਂ ਹੈ, ਗੁਰੂ ਤੇ ਭਰੋਸਾ ਬਣਾ। ਜਦੋਂ ਉਹ ਟੈਂਕ ਉੱਥੋਂ ਦੀ ਲੰਘਣ ਲੱਗਾ, ਪਿੱਛੋਂ ਭਾਵੇਂ ਆ ਗਿਆ ਕੋਈ ਪ੍ਰਕਰਮਾ ਨੇ, ਉਹ ਬਾਬਾ ਦੀਪ ਸਿੰਘ ਦੇ ਸਥਾਨ ਕੋਲ ਆ ਕੇ ਉਹ ਟੈਂਕ ਧੱਸ ਗਿਆ। ਜਦੋਂ ਟੈਂਕ ਧੱਸਿਆ, ਮੇਰੀ ਭਾਵਨਾ ਹੀ ਗੱਲ ਕਹਿੰਦੀ ਹੈ, ਬਾਬਾ ਦੀਪ ਸਿੰਘ ਨੇ ਬੋਲ ਕਹੇ ਹੋਣਗੇ, ਉਹ ਪਾਪੀਆ ਕਹਿੰਦੇ 1757 ਦੇ ਵਿੱਚ ਮੈਂ ਆਪਣੀ ਜਾਨ ਕਲੀ ਤੇ ਰੱਖ ਕੇ ਦਰਬਾਰ ਸਾਹਿਬ ਲਈ ਆਪਾ ਵਾਰਿਆ ਸੀ। ਤੂੰ ਕੀ ਸੋਚਦਾ ਦੀਪ ਸਿੰਘ ਅੱਜ ਇੱਥੇ ਨਹੀਂ ਹੋਵੇਗਾ? ਉਹ ਦੀਪ ਸਿੰਘ ਤੇ ਅੱਜ ਵੀ ਇੱਥੇ ਬੈਠਾ, ਗੁਰੂ ਰਾਮਦਾਸ ਦੇ ਘਰ ਨੂੰ ਜਾਣ ਵਾਲਿਆ, ਤੈਨੂੰ ਮੈਂ ਨਹੀਂ ਜਾਣ ਦਿਆਂਗਾ, ਯਕੀਨ ਕਰਕੇ ਜਾਣਿਓ। ਉਹ ਟੈਂਕ ਉੱਥੇ ਹੀ ਧੱਸ ਗਿਆ, ਉਸ ਤੋਂ ਅੱਗੇ ਨਹੀਂ ਜੇ ਜਾ ਸਕੇ। ਵਕਤ ਗੁਜ਼ਰਿਆ, ਜਦੋਂ ਟੈਂਕ ਵੀ ਕਾਮਯਾਬ ਨਾ ਹੋਏ, ਇੱਕ ਬਖਤਰ ਵੱਲ ਗੱਡੀ ਪਾਣੀ ਗਈ ਤੇ ਬਖਤਰ ਵੱਲ ਗੱਡੀ ਦੇ ਲਈ ਉਹਨਾਂ ਨੂੰ ਆਸ ਸੀ ਵੀ ਸ਼ਾਇਦ ਇਹਨਾਂ ਵਿੱਚੋਂ ਕਾਮਯਾਬੀ ਮਿਲ ਸਕੇਗੀ। ਪਰ ਗੁਰੂ ਕੇ ਸੂਰਮਿਆਂ ਨੇ ਉਹ ਰਾਖ ਨੰਚਰ ਮਾਰ ਕੇ ਤੇ ਉਹਨਾਂ ਨੂੰ ਉਸੇ ਵੇਲੇ ਉਡਾ ਦਿੱਤਾ ਗਿਆ, ਉਹਨਾਂ ਦੇ ਹੱਥ ਕਦੇ ਕੁੱਝ ਨਾ ਪਿਆ। 6 ਤਰੀਕ ਰਾਤ ਨੂੰ, 5 ਤਰੀਕ ਰਾਤ ਨੂੰ ਮਾਫ ਕਰੇ, 6 ਦੀ ਸਵੇਰ ਹੋਈ ਹੈ, 5 ਤਰੀਕ ਰਾਤ ਨੂੰ ਖਿਆਲ ਕਰਿਓ, ਉਹ ਗੈਸ ਵਰਤੀ ਗਈ ਜਿਹੜੀ ਸਾਰੀ ਦੁਨੀਆ ਦੇ ਵਿੱਚ ਮਰਾਂ ਵੀ ਇਹ ਗੈਸ ਕਿਸੇ ਜੰਗ ਵਿੱਚ ਨਹੀਂ ਵਰਤੀ ਜਾ ਸਕਦੀ। ਉਹ ਗੈਸ ਉੱਥੇ ਵਰਤੀ ਗਈ ਤੇ ਨਵਾਂ ਸਮਾਂ ਹੋ ਗਿਆ ਸੀ। ਗੁਰੂ ਕੇ ਸੂਰਮਿਆਂ ਨੂੰ ਭੁੱਖਿਆਂ ਪਿਆਸਿਆਂ ਨੂੰ ਲਗਾਤਾਰ ਲੜਾਈ ਲੜਦੇ ਆ, ਉਹਨਾਂ ਵਿੱਚੋਂ ਕੁਝ ਇੱਕ ਸ਼ਹੀਦ ਵੀ ਹੋ ਗਏ ਸਨ। ਫਿਰ ਉਹਨਾਂ ਟੈਂਕਾਂ ਦੇ ਨਾਲ ਜਿਹੜਾ ਹਮਲਾ ਹੋਇਆ, ਉਦੋਂ 5 ਤਰੀਕ ਵਾਲੀ ਰਾਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਕਰੀਬ ਬਹੁਤਾ ਨੁਕਸਾਨ ਕੀਤਾ ਗਿਆ ਉਸ ਵੇਲੇ। ਬਾਕੀ ਉੱਥੇ ਅੰਦਰ ਕਿੰਨਾ ਕੁ ਨੁਕਸਾਨ ਹੋਇਆ, ਇਹ ਗੱਲ ਮੈਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਪਾ ਰਿਹਾ, ਕਿਉਂਕਿ ਸਮੇਂ ਦੀ ਲਾਗਤ ਹੈ। ਰਾਤ ਦਾ ਵਕਤ ਕਰੀਬ 6 ਤਰੀਕ ਦੀ ਸਵੇਰ ਹੋ ਚੱਲੀ ਹੈ। ਜਦੋਂ ਸਿੰਘ ਬਹੁਤੇ ਸ਼ਹੀਦ ਹੋ ਗਏ, ਜੋ ਇਤਿਹਾਸ ਪੰਨਿਆਂ ਤੋਂ ਮਿਲਦਾ ਮੈਂ ਤੁਹਾਡੇ ਨਾਲ ਉਹ ਸਾਂਝਾ ਕਰ ਰਿਹਾ। ਦੇਖੋ, ਮੈਂ ਦਰਬਾਰ ਸਾਹਿਬ ਦੇ ਹਮਲੇ ਵੇਲੇ ਸ਼ਾਮਲ ਨਹੀਂ ਜੀਆਂ ਗਿਆ। ਮੈਂ ਤੇ ਇੱਕ ਵਾਰੀ ਸੰਤ ਜਗਤ ਸਿੰਘ ਜੀ ਹੋਰਾਂ ਦੇ ਦਰਸ਼ਨ ਕੀਤੇ ਨੇ। ਬਸ ਜਿਹੜੀ ਗੱਲ ਕਰਨ ਲੱਗਾ ਸਾਂ, 6 ਤਰੀਕ ਦੀ ਸਵੇਰ ਨੂੰ ਅੱਧੀ ਰਾਤ ਤੋਂ ਬਾਅਦ ਦੀ ਗੱਲ ਹੈ, ਕੁਝ ਸਿੰਘ ਸੂਰਮੇ ਇਕੱਠੇ ਹੋਏ ਤੇ ਉਹਨਾਂ ਸੰਤ ਜਰਨੈਲ ਸਿੰਘ ਜੀ ਹੋਰਾਂ ਕੋਲ ਹੱਥ ਜੋੜ ਕੇ ਬੇਨਤੀ ਕੀਤੀ ਵੀ ਸਾਡਾ ਜਿੱਤ ਕਰਦਾ ਇਤਿਹਾਸ ਦੁਹਰਾਈਏ, ਇਤਿਹਾਸ ਦੁਹਰਾਈਏ। ਕਿਸੇ ਵੇਲੇ ਗੁਰੂ ਕਰਨ ਕੀਤਾ ਪਾਤਸ਼ਾਹ ਜੀ ਇਹ ਚਮਕੌਰ ਦੀ ਗਲੀ ਵਿੱਚੋਂ ਗਏ ਸਨ ਤੇ ਉਹਨਾਂ ਨੂੰ ਲੱਗਿਆ ਸੀ ਜੇ ਗੁਰੂ ਬਰਕਰਾਰ ਹੋਵੇਗਾ, ਜਿਹੜੇ ਬਾਗ ਉੱਜੜ ਜਾਂਦੇ ਨੇ ਉਹਨਾਂ ਦੇ ਮਨ ਹੀ ਬਰਕਰਾਰ ਰਹਿ ਜਾਣ, ਬਾਗ ਫਿਰ ਦੁਬਾਰੇ ਫਸ ਜਾਂਦੇ ਨੇ। ਜੇ ਮਨ ਹੀ ਉੱਜੜ ਜਾਵੇ, ਬਾਗ ਭਾਵੇਂ ਦੱਖਣ ਵਾਲੀ ਖੜੇ ਰਹਿ ਜਾਣ, ਉਹ ਬਾਗ ਉੱਜੜ ਜਾਂਦੇ ਨੇ ਜਿਹਨਾਂ ਦੇ ਮਨ ਹੀ ਉੱਜੜ ਜਾਣ।
ਸਰ ਜਰਨੈਲ ਸਿੰਘ ਜੀ ਹੋਣਾ ਨੂੰ ਪਤਾ ਨਹੀਂ ਕਿ ਤੁਸੀਂ ਕਿਸੇ ਤਰੀਕੇ ਇੱਥੇ ਨਿਕਲ ਜਾਵੋ। ਪਰ ਸਰ ਜਰਨੈਲ ਸਿੰਘ ਜੀ ਹੋਣਾ ਨੇ ਗੜ ਕੇ ਇੱਕ ਗੱਲ ਆਖੀ, ਕਹਿੰਦੇ ਫਿਰ ਸਰੋਂ ਮੈਂ ਬਗਾਨੇ ਪੁੱਤ ਸ਼ੀਰ ਕਰਵਾ ਕੇ ਅੱਜ ਦਰਬਾਰ ਸਾਹਿਬ ਦੇ ਵਿੱਚੋਂ ਗਦਾਰਾ ਵਾਂਗੂ ਪਿੱਠ ਤੇ ਖਾ ਕੇ ਨਹੀਂ ਜਾਣਾ ਚਾਹੁੰਦਾ। ਇਸ ਗੱਲ ਚ ਕੋਈ ਦੋ ਰਮਾ ਨਹੀਂ। ਬਹੁਤਾਤ ਨੇ ਜਿਹੜੇ ਗਦਾਰਾ ਵਾਂਗੂ ਨਿਕਲ ਕੇ ਚਲੇ ਗਏ, ਅੱਜ ਵੀ ਭਾਵੇਂ ਉਹਨਾਂ ਦੇ ਗਲਾਂ ਦੇ ਵਿੱਚ ਤਕਮੇ ਪਾਏ ਜਾਂਦੇ ਨੇ, ਪਰ ਚੇਤਾ ਰੱਖਿਓ ਜੇ ਉਦੋਂ ਦਰਬਾਰ ਸਾਹਿਬ ਦੇ ਵਿੱਚੋਂ ਬਹੁਤਾਤ ਐਸੇ ਵੀ ਸਨ ਜਿਹੜੇ ਹੱਥ ਖੜੇ ਕਰਕੇ ਆ ਗਏ। ਪਰ ਸੰਤ ਜਨਰਲ ਸਿੰਘ ਜੀ ਹੋਰਾਂ ਨੇ, ਭਾਈ ਅਮਰੀਕ ਸਿੰਘ ਜੀ ਹੋਰਾਂ ਨੇ ਇਹਨਾਂ ਬਿਲਕੁਲ ਪਰਵਾਹ ਨਹੀਂ ਮਨੀ ਨਹੀਂ ਸੁਣਦੇ ਹੋ। ਜਿਵੇਂ ਬਾਕੀ ਸਿੰਘ ਲੜ ਕੇ ਸ਼ਹੀਦ ਹੋਏ ਨੇ, ਮੈਂ ਆਖਰੀ ਦਮ ਤੱਕ ਆਪਣਾ ਆਪਾ ਮਾਰ ਕੇ ਸ਼ਹੀਦ ਹੋਵਾਂਗਾ। ਛੇ ਤਰੀਕ ਦੇ ਤੜਕੇ ਹੁਣ ਤੱਕ ਸਿੰਘ ਸਨ ਜਿਹੜੇ ਸਨ ਜਰਨੈਲ ਸਿੰਘ ਜੀ, ਭਾਈ ਅਮਰੀਕ ਸਿੰਘ ਜੀ ਤੇ ਇਹਨਾਂ ਦੇ ਨਾਲ ਕੁਝ ਹੋਰ ਸਿੰਘ ਸਨ, ਤੇ ਉਹ ਬਾਹਰ ਨਿਕਲ ਆਏ ਨਿਸ਼ਾਨ ਸਾਹਿਬ ਦੇ ਕੋਲ ਆ ਕੇ ਤੇ ਇਹਨਾਂ ਦੇ ਸੂਰਮਿਆਂ ਦੇ ਮੁਕਾਬਲੇ ਕੀਤੇ। ਮੁਕਾਬਲਿਆਂ ਦੇ ਦਰਮਿਆਨ ਉਦੋਂ ਇਹ ਸਿੰਘ ਸ਼ਹਾਦਤਾਂ ਦਾ ਜਾਮ ਪੀ ਗਏ। ਦਿਨੇ ਲਿਆ ਕੇ ਜਨਰਲ ਸੁਰੇਸ਼ ਸਿੰਘ ਦੀ ਡੈਡ ਬੋਡੀ ਵੀ ਉੱਤੇ ਲਿਆ ਕੇ ਰੱਖੀ ਗਈ, ਪਰ ਉਹਨਾਂ ਦੇ ਦੇਖਣ ਤੋਂ ਪਤਾ ਲੱਗਦਾ ਸੀ, ਇਹ ਇਤਿਹਾਸ ਦੀ ਗੱਲ ਕਹਿੰਦਾ ਵੀ ਉਹਨਾਂ ਦੇ ਹੱਥਾਂ ਵਿੱਚ ਪਾਏ ਹੋਏ ਕਾਸੇ, ਹੱਥਾਂ ਵਿੱਚ ਪਾਏ ਹੋਏ ਇਹ ਜਿਹੜੇ ਰੱਸੇ ਬੰਨ ਕੇ ਖਿੱਚੇ ਹੋਇਆ ਹੋਵੇਗਾ, ਉਹਨੂੰ ਪਤਾ ਨਹੀਂ ਕਿੰਨੇ ਕੁ ਤਸੀਹੇ ਦਿੱਤੇ ਹੋਣਗੇ। ਪਰ ਗੁਰੂ ਕੇ ਸੂਰਮੇ ਨੇ ਸਿੱਖੀ ਤੋਂ ਟਸ ਤੋਂ ਮਸ ਨਹੀਂ ਹੋਏ, ਆਪਣਾ ਆਪਾ ਮੰਨ ਦਿੱਤਾ। ਅਮਰ ਸ਼ਹੀਦਾਂ ਦੀ ਲਹਿਰ ਵਿੱਚ ਉਹਨਾਂ ਆਪਣਾ ਨਾਂ ਲਿਖਵਾ ਲਿਆ। ਛੇ ਤਰੀਕ ਦੇ ਦਿਨ ਨੂੰ ਸ਼ਹਿਰ ਵਿੱਚੋਂ ਗੰਦਗੀ ਪਾਉਣ ਵਾਲੀਆਂ ਗੱਡੀਆਂ ਬਣਾਈਆਂ ਗਈਆਂ। ਗੱਡੀਆਂ ਬਣਾ ਕੇ ਤੇ ਉਹਨਾਂ ਦੀ ਹੁਕਮ ਹੋਇਆ ਵੀ ਤੁਸੀਂ ਇਹ ਸਰੀਰ ਚੁੱਕ ਚੁੱਕ ਕੇ ਤੇ ਬਾਹਰ ਛੱਡ ਕੇ ਆਓ। ਉਹ ਜਿਹੜੇ ਗੰਦਗੀ ਢੋਣ ਵਾਲੇ ਸਨ, ਤੁਸੀਂ ਆਪ ਸਮਝਾਓ ਵੀ ਉਹਨਾਂ ਨੂੰ ਕਿੰਨੀ ਕੁ ਸਮੈਲ, ਉਹਨਾਂ ਦਾ ਨੱਕ ਮਰਿਆ ਹੁੰਦਾ ਤੇ ਉਹਨਾਂ ਨੂੰ ਗੰਦਗੀ ਚੁੱਕਦਿਆਂ ਵੀ ਸਮੈਲ ਨਹੀਂ ਆਉਂਦੀ। ਪਰ ਅੱਜ ਉਹਨਾਂ ਨੇ ਵੀ ਹੱਥ ਜੋੜ ਕੇ ਕਿਹਾ, ਕਹਿੰਦੇ ਵੀ ਭਲੇ ਉਹ ਇੱਕ ਇੱਕ ਗੋਲੀ ਭਾਵੇਂ ਸਾਨੂੰ ਮਾਰ ਦਿਓ, ਸਾਡੇ ਕੋਲੋਂ ਨਹੀਂ ਜੇ ਚੁੱਕੀਆਂ ਜਾਣੀਆਂ। ਇਹ ਗਵਾਹ ਹੈ ਅੱਜ ਤੱਕ ਸਾਡਾ ਇਤਿਹਾਸ। ਉਸ ਵੇਲੇ ਉਹਨਾਂ ਨੂੰ ਸ਼ਰਾਬ ਪਿਲਾ ਕੇ ਅੰਨੇ ਕੀਤਾ ਗਿਆ, ਨਾਲ ਇੱਕ ਸ਼ਰਤ ਹੋਰ ਲਾਈ ਗਈ ਭਈ ਜੋ ਕੁਝ ਇਹਨਾਂ ਦੀ ਤਲਾਸ਼ੀ ਰਿਹਾ ਇਹਨਾਂ ਦੇ ਕੋਲੋਂ ਨਿਕਲ ਜਾਏ ਉਹ ਤੁਹਾਡਾ। ਸਿੰਘਾਂ ਦੀ ਤਲਾਸ਼ਾਂ ਦੀ ਤਲਾਸ਼ੀ ਲੈ ਲਿਓ, ਜੋ ਕੁਝ ਤਲਾਸ਼ੀ ਲੈ ਕੇ ਇਹਨਾਂ ਕੋਲੋਂ ਕੁਝ ਨਿਕਲ ਜਾਏ, ਪੈਸੇ ਨਿਕਲ ਆਉਣ, ਸੋਨਾ ਕੋਈ ਹੋਰ ਚੀਜ਼ ਨਿਕਲ ਆਵੇ, ਉਹ ਸਭ ਕੁਝ ਤੁਹਾਡੀ ਲਾਭ ਦੇ ਵਸ। ਕੁਝ ਸ਼ਰਾਬ ਦੇ ਨਸ਼ੇ ਨੇ ਅੰਨੇ ਕੀਤੇ ਹੋਏ ਤੇ ਉਹਨਾਂ ਲਾਸ਼ਾਂ ਚੁੱਕੇ ਝੋਲੀਆਂ ਤੇ ਗੰਦਗੀ ਵਾਲੇ ਟਰੱਕਾਂ ਵਿੱਚ ਸਿੰਘਾਂ ਦੀਆਂ ਲਾਸ਼ਾਂ ਚੁੱਕੀਆਂ ਗਈਆਂ। ਦਰਬਾਰ ਸਾਹਿਬ ਦੇ ਵਿੱਚੋਂ ਕੁਝ ਇੱਕ ਖੂਨ ਵੀ ਸਾਫ ਕੀਤਾ ਗਿਆ, ਜੋ ਕੁਝ ਬਾਅਦ ਵਿੱਚ ਵਰਤਿਆ ਨਾ ਉਹ ਸਪਸ਼ਟ ਕਰਦਾ ਵੀ ਸਾਡੇ ਨਾਲ ਕਿੱਡੀ ਵੱਡੀ ਬੇਇਨਸਾਫੀ ਹੋਈ। ਉਹ ਬਾਅਦ ਵਿੱਚ ਸਪਸ਼ਟ ਕਰਦਾ ਕਿਉਂਕਿ ਦੋ ਤਿੰਨ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰਦੀਆਂ ਨੇ। ਨੰਬਰ ਇੱਕ, ਜਦੋਂ ਅੰਦਰੋਂ ਉਹਨਾਂ ਤੜਪਦੇ ਹੋਏ ਲੋਕਾਂ ਨੂੰ ਜਿਹੜੇ ਤਿੰਨ ਦਿਨਾਂ ਦੇ ਅੰਦਰ ਬੰਦ ਕੀਤੇ ਹੋਏ ਸਨ, ਜਦੋਂ ਉਹਨਾਂ ਨੂੰ ਕੱਢਿਆ, ਉਹਨਾਂ ਵਿੱਚੋਂ ਬਹੁਤੇ ਕਮਰਿਆਂ ਦੇ ਵਿੱਚੋਂ ਬਹੁਤੇ ਲੋਕ ਚੜ੍ਹਾਈ ਕਰ ਚੁੱਕੇ ਹੋਏ ਸਨ ਤੇ ਜਿਹੜੇ ਥੋੜੇ ਬਹੁਤੇ ਬਾਹਰ ਨਿਕਲੇ, ਉਹਨਾਂ ਵਿੱਚੋਂ ਜਿਹੜੇ ਨੌਜਵਾਨ ਸਨ, ਤੁਹਾਨੂੰ ਕਿਤੇ ਵਕਤ ਮਿਲੇ, ਹਰਵੀਰ ਸਿੰਘ ਭੰਵਰ ਉਹਨੇ ਇੱਕ ਨਿੱਜੀ ਡੈਰੀ ਦੇ ਪੰਨੇ, ਉਹਨੇ ਹਰ ਰੋਜ਼ ਦੀ ਡੈਰੀ ਦੇ ਪੰਨੇ ਲਿਖੇ ਹੋਏ ਨੇ ਔਰ ਬਾਅਦ ਵਿੱਚ ਇਤਿਹਾਸ ਦਾ ਰੂਪ ਲੈ ਗਏ। ਉਹ ਅੱਜ ਵੀ ਸਾਨੂੰ ਕਿਤਾਬ ਛਪੀ ਹੋਈ ਮਿਲਦੀ ਹੈ। ਇੱਕ ਇੱਕ ਜਲਦੀ ਕਾਰਵਾਈ ਮੈਂ ਤੇ ਸੰਖੇਪ ਰੂਪ ਵਿੱਚ ਸਾਰੀ ਗੱਲ ਤੁਹਾਡੀ ਮੈਂ ਸਾਂਝੀ ਕੀਤੀ ਹੈ। ਉਹ ਵਕਤ ਆਇਆ ਜਦੋਂ ਉਹਨਾਂ ਨੇ ਇਵੇਂ ਬਾਹਰ ਕੱਢੇ ਤੇ ਜਿਹੜੇ ਨੌਜਵਾਨ ਸਨ ਉਹਨਾਂ ਦੇ ਹੱਥ ਪਿੱਛੇ ਬੰਨ ਕੇ ਤੇ ਉਹਨਾਂ ਦੇ ਸਰੀਰ ਤੋਂ ਕਮੀਜ਼ ਲਾ ਕੇ ਕੱਪੜੇ ਉਤਾਰ ਕੇ ਤੇ ਤਪਦੇ ਹੋਏ ਫਰਸ਼ ਦੇ ਉੱਤੇ ਉਹਨਾਂ ਨੂੰ ਲਟਾਇਆ ਗਿਆ ਤੇ ਜਿਹੜੇ ਕਈ ਜਿਨ੍ਹਾਂ ਵਿੱਚ ਥੋੜੀ ਬਹੁਤੀ ਜਾਨ ਸੀ ਉਹ ਜਦੋਂ ਸਰੀਰ ਸੜਦਾ, ਸਾਡੇ ਪੈਂਦੇ ਨੇ ਸਰੀਰ ਸੜਦਾ, ਤੁਸੀਂ ਦੇਖੋ ਕਦੇ ਅੰਮ੍ਰਿਤਸਰ ਸਾਹਿਬ ਜੂਨ ਦੇ ਮਹੀਨੇ ਜਾ ਕੇ ਕਿਤੇ ਆਮ ਪੈਰ ਵੀ ਰੱਖੀਏ ਨਾ, ਉਹ ਹਾਲਾਂਕਿ ਫਰਸ਼ ਵਿਛੇ ਹੁੰਦੇ ਨੇ
ਪਰਕਾਵਾਂ ਦੇ ਵਿੱਚ ਫਰਸ਼ਾਂ ਉੱਤੇ ਵੀ ਪਾਣੀ ਰੋਲਿਆ ਹੋਇਆ ਹੁੰਦਾ। ਕੁਝ ਕੁਝ ਸਮੇਂ ਤੋਂ ਬਾਅਦ ਉੱਥੇ ਪਾਣੀ ਰੋਲਦੇ ਰਹਿੰਦੇ ਨੇ, ਫਰਸ਼ ਠੰਡੇ ਰਹਿਣ। ਤੁਸੀਂ ਕਦੇ ਜਾ ਕੇ ਦੇਖਿਓ, ਕਈ ਵਾਰੀ ਫਰਸ਼ ਵੀ ਵਿਛਿਆ ਹੋਇਆ, ਪਾਣੀ ਵੀ ਡੋਲਿਆ ਹੋਇਆ, ਪਰ ਕੁਝ ਸਮਾਂ ਲੰਘ ਜਾਏ ਫਿਰ ਵੀ ਕੋਈ ਨਾਸਕ ਪੈਰਾਂ ਵਾਲਾ ਉੱਥੋਂ ਦੀ ਲੰਘ ਜਾਏ। ਤੇ ਉਹਨਾਂ ਦਿਨਾਂ ਵਿੱਚ ਵੀ ਛਾਲੇ ਪੈ ਜਾਂਦੇ ਨੇ ਜਦੋਂ ਬਿਲਕੁਲ ਕੁਝ ਨਾ ਹੋਵੇ ਤੇ ਇੰਨਾ ਕਹਿਰ ਵਰਤਿਆ ਹੋਵੇ, ਇੰਨਾ ਅਸਲੇ ਵੀ ਉੱਤੇ ਗਰਮੀ ਹੋਈ ਹੋਵੇ। ਤੇ ਉਸ ਵੇਲੇ ਉਹਨਾਂ ਨੇ ਕੱਪੜੇ ਉਤਾਰ ਕੇ ਪੱਗਾਂ ਨਾਲ ਹੱਥ ਪਿੱਛੇ ਬੰਨ ਕੇ ਧਰਤੀ 'ਤੇ ਲਟਾਇਆ ਹੋਵੇਗਾ, ਕਿੰਨਾ ਸੇਕ ਲੱਗਿਆ ਹੋਵੇਗਾ ਗੁਰੂ ਅਰਜਨ ਪਾਤਸ਼ਾਹ ਦੇ ਪੁਰਬ ਦੇ ਉੱਤੇ। ਉਹਨੇ ਗੁਰੂ ਅਰਜਨ ਸਾਹਿਬ ਨੇ ਜਹਾਂ ਕੀਤਾ ਹੋਵੇਗਾ, ਪੱਤੀਆਂ ਤਵੀਆਂ 'ਤੇ ਬੈਠਣ ਵਾਲੇ ਆ, ਜਿੱਥੇ ਸਿੱਖ ਵੀ ਪੱਤੀਆਂ ਤਵੀਆਂ ਹੋਊ ਪਰਖਿਆ ਜੀ। ਕਈਆਂ ਦੀਆਂ ਬਾਹਾਂ ਬੰਨੀਆਂ ਹੋਈਆਂ ਸਨ, ਆਪਣੇ ਆਪ ਨੂੰ ਕਰਮ ਘਰ ਖਾਂਦਿਆਂ ਅੱਗੇ ਪਿੱਛੇ ਹੋਣ ਦੀ ਕੋਸ਼ਿਸ਼ ਕਰ ਰਹੇ ਨੇ, ਸ਼ਾਇਦ ਬਹੁਤੀ ਤਪਸ਼ ਨਾ ਲੱਗੇ। ਪਰ ਜਿਹੜੇ ਸੁਭਾਵਕ ਉੱਥੇ ਪੈ ਰਹੇ ਉਹਦੇ ਉਹਨਾਂ ਨੂੰ ਇਸ ਤਰ੍ਹਾਂ ਦਾ ਵਿਆਹ ਨਹੀਂ ਹੋਇਆ। ਪਰ ਜਿਹੜੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਸਨ, ਜਾਲਮਾਂ ਨੇ ਗੋਲੀਆਂ ਮਾਰ ਕੇ ਉਹਨਾਂ ਨੂੰ ਪ੍ਰਕਰਮਾਂ ਦੇ ਵਿੱਚ ਸ਼ਹੀਦ ਕਰ ਦਿੱਤਾ। ਦੱਸੋ ਉਹਦੇ ਅੰਦਰ ਕੱਲੇ ਗੁਰਪੁਰਬ ਮਨਾਉਣ ਆਏ ਸਨ, ਉਹਨਾਂ ਦਾ ਕਿਸੇ ਨੂੰ ਕੋਈ ਵਾਸਤਾ ਨਹੀਂ ਸੀ ਨਾ। ਕੁਝ ਬਜ਼ੁਰਗ ਸਨ, ਔਰ ਤੁਸੀਂ ਯਾਦ ਰੱਖਣ ਦੇ ਉਹ ਬਜ਼ੁਰਗਾਂ ਦੇ ਵਿੱਚੋਂ ਉਹਨਾਂ ਨੂੰ ਕੰਧ ਨਾਲ ਖੜੇ ਕਰਕੇ ਤੇ ਕੰਧ ਨਾਲ ਖੜੇ ਕਰਕੇ ਗੋਲੀਆਂ ਮਾਰ ਦਿੱਤੀਆਂ ਗਈਆਂ। ਇੱਕ ਮੁਸਲਮਾਨ ਉਹਨਾਂ ਵਿੱਚੋਂ ਅਫੀਸਰ ਹੈ, ਮੁਸਲਮਾਨ ਰੋਕ ਗਿਆ, ਕਹਿਣ ਲੱਗਿਆ ਅੱਲਾਹ ਦੇ ਘਰ ਵਿੱਚ ਏਡਾ ਕਹਿਰ ਨਾ ਕਰੋ, ਤੁਸੀਂ ਕਿਹਨਾਂ ਦਾ ਕੀ ਕਸੂਰ ਹੈ। ਮੁਸਲਮਾਨ ਰੋਕ ਗਿਆ, ਪਰ ਜੇ ਦਰਦੀਆਂ ਲੋਕਾਂ ਦਾ ਦਰਦ ਸੀ। ਨੰਬਰ ਇੱਕ ਉਦਾਹਰਨ, ਇਹ ਨੰਬਰ ਦੋ। ਇੱਕ ਅੰਦਰੋਂ ਬੀਬੀ ਆਈ ਬਜ਼ੁਰਗ, ਸ਼ਾਇਦ ਉਹਦਾ ਪੋਤਰਾ ਜਾਂ ਦੋਤਰਾ ਹੋਵੇਗਾ, ਅਜਮੇਰ ਸਿੰਘ ਰੰਗਾ ਦੀ ਧੀ ਹੈ, ਤੇ ਉਹਦਾ ਉਹ ਬਹੁਤ ਪਿਆਸਾ, ਉਹਦੀਆਂ ਅੱਖਾਂ ਨਿਕਲੀਆਂ ਪਈਆਂ ਨੇ ਸਮਝ ਲਓ ਬਾਹਰ। ਤੇ ਉਹਦੇ ਮਨ ਵਿੱਚ ਸੋਚੀ, ਸ਼ਾਇਦ ਦੋ ਘੁੱਟਾਂ ਪਾਣੀ ਦੀਆਂ ਪਿਲਾ ਦਿਆਂ, ਆਪਣੇ ਪੋਤਰੇ ਜਾਂ ਦੋਤਰੇ ਨੂੰ, ਬੱਚੇ ਨੂੰ ਜਿਉਂਦਾ ਰੱਖ ਸਕਾਂ। ਅੱਗੇ ਗਈ, ਅੱਗੇ ਭੱਜ ਕੇ ਜਾ ਕੇ ਜਦੋਂ ਬੂਹਾ ਖੋਲ੍ਹਿਆ ਤੇ ਅੱਗੇ ਗਈ ਸਰੋਵਰ ਦੇ ਪਾਣੀ ਵਿੱਚੋਂ, ਉਹਨੇ ਚੂੜੀ ਭਰੀ, ਮੈਂ ਬੱਚੇ ਨੂੰ ਮੁੱਖ ਨੂੰ ਲਾਵਾਂ। ਜਦੋਂ ਸਰੋਵਰ ਦਾ ਪਾਣੀ ਵੇਖਿਆ, ਅੱਜ ਉਹ ਸਰੋਵਰ ਦੇ ਪਾਣੀ ਵਰਗਾ ਪਾਣੀ ਨਹੀਂ ਸੀ, ਅੱਜ ਉਹ ਲਾਲ ਰੰਗ ਦਾ ਸਾਰਾ ਪਾਣੀ ਹੋਇਆ ਪਿਆ, ਵਿੱਚ ਸਿੰਘਾਂ ਦੀਆਂ ਲਾਸ਼ਾਂ ਰਹਿ ਰਹੀਆਂ ਸਨ। ਉਹਨੇ ਵੇਖ ਕੇ ਉਹਨੇ ਆਪਣੇ ਵੱਲੋਂ ਚੂੜੀ ਪਾਣੀ ਦੀ ਛੱਡ ਦਿੱਤੀ। ਉਹ ਪੁੱਤਰਾ, ਮੈਂ ਜਦੋਂ ਪਾਣੀ ਕਿਵੇਂ ਪਿਆ ਲਿਆ, ਇਹ ਤਾਂ ਸ਼ਹੀਦਾਂ ਦਾ ਖੂਨ ਹੈ, ਉਹ ਵੀ ਕਿਸੇ ਮਾਵਾਂ ਦੇ ਪੁੱਤ ਹੋਣਗੇ, ਮੈਂ ਤੈਨੂੰ ਮਰਦਾ ਵੇਖ ਸਕਦੀ ਹਾਂ, ਪਰ ਆ ਲਹੂ ਵਾਲਾ ਪਾਣੀ ਮੈਂ ਤੈਨੂੰ ਨਹੀਂ ਪਿਲਾ ਸਕਦੀ। ਉਹਨੇ ਨਹੀਂ ਪਿਲਾਇਆ, ਆਖਿਰਕਾਰ ਆਪਣੇ ਦੋਤਰੇ ਨੂੰ ਪਿੱਛੇ ਉਵੇਂ ਲੈ ਕੇ ਚਲੇ। ਫਿਰ ਇੱਕ ਕਹਾਣੀ ਹੋਰ ਵਰਤੀ, ਉਸ ਵੇਲੇ ਕੋਈ ਮਾਂ ਪ੍ਰਕਰਮਾ ਦੇ ਵਿੱਚ ਪਈ ਹੈ, ਉਹਦੇ ਗੋਲੀਆਂ ਵੱਜੀਆਂ ਨੇ, ਉਹਦਾ ਕੋਈ 4 ਸਾਲਾਂ ਦਾ 4.5 ਸਾਲ ਦਾ ਬੱਚਾ ਹੋਵੇਗਾ। ਉਹ ਬੱਚਾ ਰੱਬ ਦਾ ਸੁਭਾਵ ਜਿਉਂਦਾ ਹੈ, ਉਹ ਬੱਚਾ ਜਦੋਂ ਉਹਨੂੰ ਤਪਸ਼ ਲੱਗਦੀ ਹੈ ਉਹ ਮਾਂ ਦੇ ਉੱਤੇ ਚੜ ਕੇ ਬੈਠ ਜਾਂਦਾ ਹੈ, ਫਿਰ ਮਾਂ ਨੂੰ ਵਾਰ ਵਾਰ ਬੁਲਾਉਂਦਾ ਹੈ, ਮਾਂ ਦਾ ਦੁਪੱਟਾ ਖਿੱਚਦਾ ਹੈ, ਮਾਂ ਦੀਆਂ ਮਿੰਨਤਾਂ ਕਰਦਾ ਹੈ। ਉਹਨੂੰ ਕੀ ਪਤਾ ਮੇਰੀ ਮਾਂ ਤੇ ਸਦਾ ਦੀ ਨੀਂਦ ਸੁੱਤੀ ਪਈ ਹੈ, ਤੇ ਉਹਦੇ ਕੋਲ ਦੀ ਮੰਤਰੀ ਵਾਲੇ ਲੰਘਣ ਲੱਗੇ। ਜਦੋਂ ਲੰਘਣ ਲੱਗੇ ਉਹਨਾਂ ਟੱਪਦੇ ਬੱਚੇ ਨੂੰ ਵੇਖਿਆ, ਕਿਸੇ ਆਖਿਆ ਇਸ ਬੱਚੇ ਨੂੰ ਤੇ ਲੈ ਜਾਓ, ਉਸੇ ਵੇਲੇ ਮੰਤਰੀ ਵਾਲੇ ਨੇ ਤੇ ਉਹਨੂੰ ਲੱਤ ਤੋਂ ਪਕੜਿਆ, ਲੱਤ ਤੋਂ ਪਕੜ ਕੇ ਵਧਾ ਕੇ ਕੰਧ ਨਾਲ ਮਾਰ ਕੇ ਉਹਦਾ ਸਿਰ ਪਾੜ ਦਿੱਤਾ, ਸਿਰ ਪਾੜ ਕੇ ਸ਼ਹੀਦ ਕਰਕੇ ਬੱਚੇ ਨੂੰ ਮਾਂ ਦੀ ਲਾਸ਼ ਤੇ ਕੋਲ ਸੁੱਟ ਦਿੱਤਾ। ਕਹਿਣ ਲੱਗੇ, ਮੈਂ ਉਹ ਲੈਂਗੁਏਜ ਨਹੀਂ ਵਰਤ ਸਕਦਾ, ਮੈਂ ਗੁਰੂ ਦੀ ਹਜ਼ੂਰੀ ਵਿੱਚ ਬੈਠਾ ਹੈ, ਪਰ ਬੱਚੇ ਨਾ ਕੰਧ ਤੋਂ ਵੀ ਧਿਆਤਵਾਦੀ ਬਣਨਾ ਹੈ, ਗਾਲ ਕੱਢ ਕੇ ਮੰਦੇ ਵਚਨ ਬੋਲੇ। ਉਸ ਬੱਚੇ ਦਾ ਕੀ ਕਸੂਰ ਸੀ? ਇਹ ਗੱਲ ਦਾ ਖਿਆਲ ਰੱਖਿਓ, ਜੇ ਭਗਤ ਪੂਰਨ ਸਿੰਘ ਵਰਗਾ ਤੇ ਨਰਮ ਦਿਲ ਵਾਲਾ ਬੰਦਾ ਨਹੀਂ ਹੋ ਸਕਦਾ। ਭਗਤ ਪੂਰਨ ਸਿੰਘ ਤੇ ਇਨਸਾਫ ਪਸੰਦ ਬੰਦਾ ਸੀ ਨਾ, ਉਹਦੇ ਅੱਤਵਾਦੀ ਨਹੀਂ ਨਾ, ਉਹਦੇ ਪੱਖਪਾਤੀ ਨਹੀਂ ਨਾ, ਉਹਨੂੰ ਤਾਂ ਵੇਖ ਲਓ ਨਾ। ਭਗਤ ਪੂਰਨ ਸਿੰਘ ਨੂੰ ਕਿਸੇ ਵੇਲੇ ਪਦਮਸ਼੍ਰੀ ਦਾ ਅਵਾਰਡ ਮਿਲਿਆ ਸੀ, ਭਗਤ ਪੂਰਨ ਸਿੰਘ ਨੇ ਪਦਮਸ਼੍ਰੀ ਦਾ ਅਵਾਰਡ ਮੋੜਿਆ,
ਜਦੋਂ ਅਵਾਰਡ ਮੋੜ ਰਹੀ ਆ ਉਹਨਾਂ ਵਿੱਚ ਸਭ ਦੇ ਕਾਰਨ ਲਿਖੇ ਨੇ ਵੀ ਮੈਂ ਇਹ ਕਾਰਨ ਕਰਕੇ ਅਵਾਰਡ ਮੋੜ ਰਹੀ ਹੈ ਤੇ ਉਹਦੇ ਕਿਤਾਬ ਦਾ ਨਾਂ ਹੈ ਸਾਕਾ 1984 ਸਾਕਾ 84 ਪ੍ਰਭ ਸ਼ਰਨਦੀਪ ਸਿੰਘ ਨੇ ਕਿਤਾਬ ਦੇ ਸੰਪਾਦਨ ਕੀਤੀ ਹੋਈ ਹੈ ਬਖਰੇ ਬਖਰੇ ਦਰਬਾਰਾਂ ਦੇ ਲਿਖੇ ਉਹਦੇ ਵਿੱਚ ਭਗਤ ਪੂਰਨ ਸਿੰਘ ਦੀ ਚਿੱਠੀ ਲਿਖੀ ਹੋਈ ਹੈ ਉਹ ਚਿੱਠੀ ਵਿੱਚ ਅੰਕਿਤ ਕੀਤੀ ਮੈਂ ਸਿਰਫ ਉਹਦੇ ਵਿੱਚੋਂ ਇੱਕੋ ਹੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਵਕਤ ਨਹੀਂ ਹੈ ਨਾ ਉਹਦੇ ਵਿੱਚ ਇੱਕ ਗੱਲ ਉਹਨੇ ਲਿਖੀ ਹੋਈ ਹੈ ਕਹਿੰਦੇ ਕਿ ਸੁਣੋ ਮੈਂ ਤੁਹਾਡੇ ਵਰਗੇ ਨਾਲ ਤੁਹਾਨੂੰ ਆਵਾਜ਼ ਨਹੀਂ ਲੈਣਾ ਚਾਹੁੰਦਾ ਮੈਂ ਵਾਪਸ ਮੋੜ ਲੱਗਾ ਕਿਉਂ ਕਿਉਂਕਿ ਬਾਕੀ ਦੀ ਗੱਲ ਛੱਡੋ ਜਦੋਂ ਕੁਝ ਬਜ਼ੁਰਗਾਂ ਨੇ ਤੁਹਾਡੇ ਕੋਲੋਂ ਪਾਣੀ ਮੰਗਿਆ ਤੁਸੀਂ ਪਾਣੀ ਨਾ ਦਿੰਦੇ ਹੋ ਕੋਈ ਇਤਰਾਜ਼ ਨਹੀਂ ਸੀ ਕੋਈ ਇਤਰਾਜ਼ ਨਹੀਂ ਸੀ ਤੁਸੀਂ ਪਾਣੀ ਨਾ ਦਿੰਦੇ ਜਦੋਂ ਕਿਸੇ ਬਜ਼ੁਰਗਾਂ ਨੇ ਉਹਨਾਂ ਬੱਚਿਆਂ ਦੀਆਂ ਮਾਵਾਂ ਨੇ ਪਾਣੀ ਮੰਗਿਆ ਤੇ ਉਹਨਾਂ ਵਿੱਚੋਂ ਮਿਲਟਰੀ ਵਾਲੇ ਗਏ ਇੱਕ ਜੱਗ ਪਾਣੀ ਦਾ ਲੈ ਕੇ ਆਏ ਕਈਆਂ ਦੀਆਂ ਅੱਖਾਂ ਬੰਨ ਰਹੀਆਂ ਸ਼ਹਿਰ ਕੇ ਪਾਣੀ ਦੀਆਂ ਦੋ ਘੁੱਟਾਂ ਮੇਰੇ ਬੱਚੇ ਮਿਲ ਜਾਣਗੀਆਂ ਤੇ ਕਿਸੇ ਬਜ਼ੁਰਗ ਨੂੰ ਮਿਲ ਜਾਣਗੀਆਂ ਉਹ ਪਾਣੀ ਦਾ ਜੱਗ ਸਾਹਮਣੇ ਲੈ ਕੇ ਉਹ ਕੁੜ ਖਲੋ ਕੇ ਤੇ ਆਪਣੇ ਬੋਝੇ ਵਿੱਚੋਂ ਸਿਮਟਾਂ ਦੀਆਂ ਡੱਬੀਆਂ ਕੱਢੀਆਂ ਤੇ ਸਿਮਟਾਂ ਦੀਆਂ ਡੱਬੀਆਂ ਭੋਲ ਕੇ ਵਿੱਚ ਉਸ ਸਾਰੇ ਜੱਗ ਦੇ ਵਿੱਚ ਉਹਨੂੰ ਹਿਲਾ ਕੇ ਚੰਗੀ ਤਰ੍ਹਾਂ ਹੱਥ ਦੇ ਨਾਲ ਕੋਈ ਮਹਿਸੂਲ ਦੀ ਗੱਲ ਨਹੀਂ ਸੀ ਨਾ ਜੇ ਕਿਸੇ ਪਿਆਸੇ ਨੇ ਪਾਣੀ ਮੰਗਿਆ ਔਰ ਦੇਸ਼ ਦੇ ਰਾਖੇ ਕੋਲੋਂ ਪਾਣੀ ਮੰਗਿਆ ਔਰ ਉਸ ਦੇਸ਼ ਦੇ ਰਾਖੇ ਕੋਲੋਂ ਪਾਣੀ ਮੰਗਿਆ ਜਿਹਦੇ ਵੀ ਅਸੀਂ ਆਪਣਾ ਸਰਬੰਸ ਲੁਟਾਇਆ ਹੋਇਆ ਹੈ ਦਰਬਾਰ ਸਾਹਿਬ ਦੇ ਕਮਰੇ ਦੇ ਸਾਹਮਣੇ ਖਲੋ ਕੇ ਉਹ ਸਮੋਕ ਕਰ ਰਿਹਾ ਸੀ ਸਿਗਰਟ ਪੀ ਰਿਹਾ ਸੀ ਕਮਿਊਨਿਟੀ ਵਾਲਾ ਗੁਰਚਰਨ ਸਿੰਘ ਟੌਹੜੇ ਨੇ ਯਾਦ ਰੱਖੇ ਗੁਰਚਰਨ ਸਿੰਘ ਟੌਹੜਾ 2 ਤਰੀਕ ਨੂੰ ਅੰਦਰ ਚਲਾ ਗਿਆ ਸੀ ਉਸ ਤੋਂ ਬਿਨਾਂ ਨਹੀਂ ਕੋਈ ਗਿਆ ਉਹਦੇ ਚਲਾ ਕੇ ਸਿਰਾ ਦੇ ਬਾਹਰ ਸੀ ਤੇ ਜਦੋਂ ਉਹਦੇ ਸਾਹਮਣੇ ਕਿਸੇ ਨੇ ਸਿਗਰਟ ਪੀਤੀ ਤੇ ਗੁਰਚਰਨ ਸਿੰਘ ਟੌਹੜੇ ਦੀ ਗੱਲ ਕਹੀ ਕਈ ਅੰਦਰ ਸਿਗਰਟ ਪੀਣ ਦੀ ਮਨਾ ਹੈ ਤੇ ਉਹਨੇ ਨਾਲੇ ਠੁੱਡੇ ਮਾਰੇ ਨਾਲੇ ਰਫਲ ਦੇ ਫੱਟ ਮਾਰੇ ਨਾਲੇ ਕੌੜੇ ਵਚਨ ਬੋਲੇ ਤੇ ਨਾਲ ਸਿਗਰਟ ਪੀ ਕੇ ਧੂਆਂ ਕੋਲੇ ਮੂੰਹ ਵੱਲ ਸਿੱਟੇ ਤੇ ਭਗਤ ਪੂਰਨ ਸਿੰਘ ਨੇ ਲਿਖੀ ਹੋਈ ਕੋਈ ਚਿੱਠੀ ਵਿੱਚ ਦੇ ਮੈਂ ਕੋਈ ਤੁਹਾਨੂੰ ਤੁਹਾਡੇ ਨਾਲ ਸਾਂਝਾ ਕਰ ਲਈ ਇੱਕ ਗੱਲ ਕਹਿ ਕੇ ਮੈਂ ਸਮਾਪਤੀ ਕਰ ਲੈਂਦਾ ਤੁਸੀਂ ਆਪ ਸੋਚੋ ਕਿ ਕਿੱਡਾ ਕੁ ਵੱਡਾ ਕਹਿਰ ਜਦੋਂ 6 ਤਰੀਕ ਦਾ ਵਕਤ ਆਇਆ ਕੁਝ ਲੋਕਾਂ ਨੂੰ ਬਾਹਰ ਨਿਕਲਣ ਦਾ ਮੌਕਾ ਮਿਲਿਆ ਉਹਨਾਂ ਵਿੱਚੋਂ ਇੱਕ ਨੌਜਵਾਨ ਬੀਬਾ 2 ਸਾਲਾਂ ਦਾ ਉਹਦਾ ਬੱਚਾ ਹੈ ਉਹ ਇੱਕ ਗੋਦ ਵਿੱਚ ਉਹਨੇ ਆਪਣੀ ਇੱਕ ਬਾਂਹ ਦੇ ਨਾਲ ਆਪਣੇ ਬੱਚੇ ਨੂੰ ਘੁੱਟ ਕੇ ਕਲੇਜੇ ਨਾਲ ਲਾਇਆ ਹੋਇਆ ਦੂਜੇ ਹੱਥ ਨਾਲ ਆਪਣੇ ਪਤੀ ਦੀ ਬਾਂਹ ਪਕੜ ਕੇ ਉੱਚੀ ਉੱਚੀ ਰੌਲਾ ਪਾਉਂਦੀ ਆ ਰਹੀ ਉਹ ਸੀ ਕੋਈ ਵੱਖਵਾਦੀ ਨਹੀਂ ਅਸੀਂ ਕੋਈ ਅੱਤਵਾਦੀ ਨਹੀਂ ਅਸੀਂ ਕੋਈ ਖਾਨਪੂ ਨਹੀਂ ਸਾਡਾ ਕੋਈ ਸੰਬੰਧ ਨਹੀਂ ਹੈ ਇਹਨਾਂ ਦੇ ਨਾਲ ਇਹ ਮੇਰਾ ਪਤੀ ਬਜ਼ੁਰਗ ਮਾਪਿਆਂ ਦਾ ਇੱਕੋ ਇੱਕ ਪੁੱਤ ਹੈ ਇਹਦਾ ਕੋਈ ਕਸੂਰ ਨਹੀਂ ਹੈ ਛੁੱਟੀ ਕੱਟਣ ਆਇਆ ਸੀ ਅਸੀਂ ਤੇ ਦਰਬਾਰ ਸਾਹਿਬ ਮੱਥਾ ਟੇਕਣ ਆਏ ਸਾਂ ਤੇ ਉਸ ਵੇਲੇ ਉਹ ਰੌਲਾ ਪਾਉਂਦੀ ਆ ਰਹੀ ਹੈ ਅਸੀਂ ਆਪਣੇ ਮਾਪਿਆਂ ਨੂੰ ਦੱਸ ਕੇ ਆਏ ਸਾਂ ਇੱਕੋ ਇੱਕ ਪੁੱਤ ਹੈ ਤੇ ਉਹ ਬਜ਼ੁਰਗ ਮਾਪੇ ਨੇ ਇਹਨੇ ਸੁਣੀ ਉਹਦੀ ਗੱਲ ਨਾਲ ਜਾ ਰਹੀ ਹੈ ਜੇ ਪਰ ਕਰਮਾਂ ਦੇ ਵਿੱਚ ਜਾਂਦੀਆਂ ਜਾਂਦੀਆਂ ਇੱਕ ਗੋਲੀ ਆਈ ਗੋਲੀਆਂ ਦੀ ਪਛਾੜ ਆਈ ਉਹਦੇ ਪਤੀ ਨੂੰ ਉੱਠੀ ਠੰਡਾ ਕਰ ਦਿੱਤਾ ਹੱਥ ਵਿੱਚੋਂ ਹੱਥ ਨਿਕਲ ਗਿਆ ਤੇ ਜਦੋਂ ਉਹਦਾ ਪਤੀ ਥੱਲੇ ਡਿੱਗ ਪਿਆ ਪਤੀ ਥੱਲੇ ਡਿੱਗਿਆ ਵੇਖ ਕੇ ਉਸ ਵੇਲੇ ਉਹਨੇ ਚੰਦ ਕੁ ਗੱਲਾਂ ਕਹੀਆਂ ਕਹਿਣ ਲੱਗੇ ਭਗਵਾਨੇ ਤੂੰ ਚਲੀ ਜਾ ਮੇਰੇ ਮਾਤਾ ਪਿਤਾ ਦਾ ਖਿਆਲ ਰੱਖੀ ਉਹਨਾਂ ਨੂੰ ਜਾ ਕੇ ਕਹਿ ਦੀ ਤੁਹਾਡਾ ਪੁੱਤ ਗੁਰੂ ਰਾਮਦਾਸ ਕੋਲ ਹੀ ਰਹਿ ਗਿਆ ਆਪਣੇ ਪਤੀ ਦੀ ਲਾਸ਼ ਵੇਖ ਆਪਣੇ ਗੋਦ ਵਿੱਚ ਪੁੱਤ ਵੇਖ ਉਹਦਾ ਜੀ ਕਰਦਾ ਮੈਂ ਆਪਣੇ ਪਤੀ ਕੋਲ ਹੀ ਰੁਕ ਜਾਵਾਂ ਪਰ ਸਮਾਂ ਨਹੀਂ ਉਹਨੇ ਉਸੇ ਵੇਲੇ ਅੱਧਾ ਕੁ ਦੁਪੱਟਾ ਪਾ ਲਿਆ
अपने पति ने अपने दुपट्टा देके ते रब दा भाणा मन के ए गल कह के संयम तेरे पुत्र नु पाल के तेरे मापिया दी सेवा अपने मां बाप जान के करांगी। हजे पुत्र नु लेके जा रही है, पिछे पट पट के अपने पति दी लाश नु भी देख रही है, पर जद तू कदम अगे गई सी जेड़े पुत्री ओदे आस दे उत्ते अपनी दुनिया बसा रही सी एक गोली आई ओदी गोद विच ओदे पुत नु बिन के चले गई, ओदा पुत भी गोद विच लहू लुहान हो गया, ओदे सारे कपड़े अपने पुत दे लहू नाल भिज गए। वापस पट आई, वापस पट के आके जिथे ओदा पति पिया सी उत्ते अपने पुत नु भी पा दिता। चुन्नी ओदा भी मुंह कट के कह लगी, मैं हजे भी तेरे दिते हुए वचना ते पहरा दे के जाऊंगी, मैं हजे भी तेरे बोले कमाउन की कोशिश करांगी। चंद कदम अगे तुरे, मैं मापिया की सेवा करांगी, पर अजे दो चार ही कदम अगे गए सन एक गोली फिर आई, उस लड़की ने हित विच बची। जदों लड़की ने बची ते उन्हें हाथ जोड़ के एक मंग मंगी, कहन लगी ओ धन गुरु रब दासा एवी को कृपा कर दी, एवी को सुवास दे दी, मैं अपने पति दे नेड़े चले जावां। और तब दे फस ते लगी हुई गोली ना लहू चोंदे हुए आखिर रुड़ती हुई अपने पति दे कोल चले गई। पति ने टंगी हथ रख के कहन लगी, मैं भी तेरे साथ ही चली हूं सही। इन्हां दी ताकत वर्दियां वालियां गल्लां नहीं सन कीतियां। मैं सिर्फ इतनी को बेनती करनी चाहना, किसी को भटकाना नहीं चाहता, मैं बार बार ही बेनती करनी चाहना, पर मैं हाथ जोड़ बेनती करा भी साड़ी कौम सियानी हो गए अपने विरसे को संभाले अपने आपे को संभाले। इतनी ये बेनती कबूल करियो, पिछले सारे हफ्ते में बैठ के तुहाडी गुरु गोद विच बैठ के गुरु गुरु जपदियां होंगे एक प्रकार दुरान क्यों महसूस करें। गुरु ग्रंथ साहब महाराज जी का आप समुची संगत का प्रबंधकी श्रेणी का दस दिन नहीं है, सारे सुन के स्टाफ का कृपाल सिंह जी होर का सारे गुरु प्यार ग्रंथी साहब जी होर लियान सिंह जी होर गुरदेव सिंह जी होर दस दिनों नहीं है, सुखविंदर सिंह जी जत्था जो दरबार सिंह तो आया दस सौ ही नहीं है, जिन्होंने बहुत प्यार दिता। इतनी बेनती कबूल करियो आपको जी। वाहगुरु जी का खालसा, वाहगुरु जी की फतेह।